ਜਿਹੜੇ ਬੰਦੇ ਨੇ ਵੀ ਕੋਈ ਸੈਲ ਕਰਨਾ ਹੈ, ਆਪਣੀ ਪ੍ਰਾਪਰਟੀ ਦੇ ਟੌਪ ਡਾਲਰਸ ਲੈਣਾ ਚਾਹੁੰਦਾ ਹੈ, ਉਹਦੇ ਵਾਸਤੇ ਕੋਈ ਐਡਵਾਈਸ? ਜੇ ਤੁਹਾਡਾ 20% ਡਾਊਨ ਹੈ ਤੇ ਜਿਹੜਾ ਤੁਸੀਂ ਅੱਗੇ ਲੈ ਰਹੇ ਹੋ ਉਹ ਵੀ ਤਾਂ 20% ਡਾਊਨ ਹੈ, ਉਹ ਜ਼ਿਆਦਾ ਡਾਊਨ ਹੈ। ਮਿਲੀਅਨਰ ਜਾਂ ਬਿਲੀਅਨਰ ਜਦੋਂ ਟਫ ਟਾਈਮ ਹੁੰਦੇ ਆ ਉਹਦੀ ਕ੍ਰੀਏਟ ਹੁੰਦੇ ਆ। ਜਿਹੜਾ ਬੰਦਾ ਇਹ ਚੀਜ਼ਾਂ ਨਹੀਂ ਅੰਡਰਸਟੈਂਡ ਕਰੇਗਾ ਉਹੀ ਨੁਕਸਾਨ ਖਾਏਗਾ। ਜਿਹੜਾ ਤੁਸੀਂ ਰੀਅਲਟਰ ਪਿਕ ਕਰਦੇ ਹੋ ਨਾ, ਬਹੁਤ ਸੋਚ ਸਮਝ ਕੇ ਤੁਹਾਨੂੰ ਪਿਕ ਕਰਨਾ ਚਾਹੀਦਾ। 15 ਸਾਲ ਤੋਂ ਮੈਂ ਇਨਵੈਸਟਰ ਸੈਮੀਨਾਰਸ ਕਰ ਰਿਹਾ ਔਰ ਉਹ ਵੀ ਫ੍ਰੀ ਆਫ ਚਾਰਜ। ਬਾਇੰਗ ਐਂਡ ਸੈਲਿੰਗ ਇਜ਼ ਨਾਟ ਅ ਰੀਅਲ ਸਟੇਟ। ਗੱਲਾਂ ਕਰਦੇ ਹਾਂ ਅੱਜ ਆਪਾਂ ਦੁਬਾਰਾ ਰੀਅਲ ਸਟੇਟ ਮਾਰਕੀਟ ਦੀਆਂ, ਤੇ ਆਪਣੇ ਸਰੋਤਿਆਂ ਦੇ ਕੁਝ ਕੁਐਸਚਨ ਵੀ ਸੀਗੇ ਤੇ ਉਹ ਵੀ ਐਡਰੈਸ ਕਰਾਂਗੇ ਅੱਜ ਦੀ ਗੱਲਬਾਤ 'ਚ। ਅੱਜ ਦੀ ਡੇਟ ਹੈ ਜਿਹੜੀ ਮਾਰਕੀਟ ਹੈ, ਮਾਰਕੀਟ ਇਦਾਂ ਫੀਲ ਹੁੰਦੀ ਹੈ ਵੀ ਸਟਕ ਹੋਈ ਖੜੀ ਹੈ। ਹਾਂਜੀ, ਚਾਹੇ ਸੈਲਰ ਹੈ ਚਾਹੇ ਬਾਇਰ ਹੈ, ਅਨਡਿਸਿਸਿਵ ਹੈਗੇ, ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਕੀ ਕੀਤਾ ਜਾਵੇ। ਸੈਲਰ ਨੂੰ ਇਹ ਨਹੀਂ ਸਮਝ ਆ ਰਹੀ ਵੀ ਉਹ ਵੇਚ ਕੇ ਨਿਕਲ ਜੇ ਜਾਂ ਉਹ ਵੇਟ ਕਰ ਲੇ, ਉਹਨੂੰ 4 ਰੁਪਏ ਵੱਧ ਮਿਲ ਜਾਣਗੇ। ਬਾਇਰ ਨੂੰ ਇਹ ਨਹੀਂ ਸਮਝ ਆ ਰਹੀ ਕਿ ਵੀ ਇਹ ਰਾਈਟ ਟਾਈਮ ਹੈ, ਮੈਨੂੰ ਅੱਜ ਬਾਏ ਕਰਨਾ ਚਾਹੀਦਾ ਹੈ, ਜਾਂ ਮੈਂ ਵੇਟ ਕਰ ਲਾਂ ਤੇ ਮੈਨੂੰ ਕੱਲ ਕੋਈ ਅੱਛੀ ਡੀਲ ਮਿਲ ਸਕਦੀ ਹੈ। ਇਸ ਕਰਕੇ ਕੋਈ ਕਲੈਰਿਟੀ ਨਹੀਂ ਹੈਗੀ। ਚਾਹੇ ਉਹਦੇ 'ਚ ਡੈਫੀਨੇਟਲੀ ਜਿਹੜਾ ਆਪਣਾ ਟੈਰਿਫ ਹੈਗੇ ਹੈ, ਤੇ ਟਰੰਪ ਸਾਹਿਬ ਚਾਹੇ ਐਕੁਇਟੀ ਮਾਰਕੀਟ ਆ ਉਹਦਾ ਵੀ ਬੜਾ ਬੁਰਾ ਹਾਲ ਹੈ। ਕਦੇ 10% ਅਪ ਚਲੀ ਜਾਂਦੀ ਹੈ ਤੇ ਕਦੇ 10% ਡਾਊਨ ਚਲੀ ਜਾਂਦੀ ਹੈ, ਜਦ ਕਿ ਇਹ ਚੀਜ਼ਾਂ ਮਤਲਬ ਕਦੇ ਹੁੰਦੀਆਂ ਨਹੀਂ, ਕਦੇ ਮਤਲਬ ਰੇਅਰ ਹੈ ਜੋ ਆਪਾਂ ਦੇਖ ਰਹੇ ਹਾਂ। ਤੇ ਇਸ ਕਰਕੇ ਬੜਾ ਹੀ ਅਨਸਰਟਨ ਜਿਹਾ ਮਾਹੌਲ ਹੈਗਾ। ਤੇ ਇਸ 'ਚ ਸਪੈਸ਼ਲੀ ਚਲੋ ਆਪਾਂ ਜੇ ਰੀਅਲ ਸਟੇਟ ਦੀ ਗੱਲ ਕਰੀਏ, ਸੈਲਰ ਤੇ ਬਾਇਰ ਦਾ ਜਿਹੜਾ ਥਾਟ ਪ੍ਰੋਸੈਸ ਹੈ ਉਹ ਕੀ ਹੋਣਾ ਚਾਹੀਦਾ ਅੱਜ ਦੇ ਟਾਈਮ 'ਚ? ਬਹੁਤ ਵਧੀਆ ਕੁਐਸਚਨ ਹੈ। ਦੇਖੋ, ਜਿਹੜਾ ਸੈਲਰ ਹੈ ਉਹ ਵੀ ਆਪਣਾ ਉਹਨੂੰ ਅਸੀਂ ਦੋ ਕੈਟਾਗਰੀ 'ਚ ਡਿਵਾਈਡ ਕਰ ਸਕਦੇ। ਇੱਕ ਉਹ ਸੈਲਰ ਹੈ ਜਿਹਨੇ ਸਿਰਫ ਪ੍ਰਾਪਰਟੀ ਨੂੰ ਸੈਲ ਕਰ ਦੇਣਾ ਤੇ ਅੱਗੇ ਬਾਏ ਨਹੀਂ ਕਰਨਾ। ਠੀਕ ਹੈ, ਰਾਈਟ। ਚਾਹੇ ਉਹਨੇ ਇਨਵੈਸਟਮੈਂਟ ਪ੍ਰਾਪਰਟੀ ਸੀ ਜਾਂ ਕੋਈ ਹੋਰ ਚੀਜ਼ ਸੀ, ਉਹ ਇੱਕ ਤਾਂ ਉਹ ਟਾਈਪ ਦਾ ਸੈਲਰ ਹੈ। ਤੁਹਾਨੂੰ ਕਹਿ ਲਿਆ ਆਪਾਂ ਕੈਸ਼ ਆਊਟ। ਹਾਂਜੀ, ਜਿਹੜਾ ਕੈਸ਼ ਆਊਟ ਸੈਲਰ। ਠੀਕ ਹੈ। ਇੱਕ ਸੈਲਰ ਉਹ ਹੈ ਜਿਹੜਾ ਇਸ ਵਾਸਤੇ ਸੈਲ ਕਰ ਰਿਹਾ ਕਿਉਂਕਿ ਉਹਨੇ ਅੱਗੇ ਬਾਏ ਕਰਨਾ। ਠੀਕ ਹੈ ਜੀ, that could be move up or move down, ਜਿਹੜਾ ਆਪਣਾ ਉਸ ਵਾਸਤੇ ਅਪਗ੍ਰੇਡ ਔਰ ਡਾਊਨਗ੍ਰੇਡ। ਹਾਂਜੀ, ਸੋ ਉਹਨਾਂ ਦੇ ਵਿੱਚ ਦੋਨਾਂ ਵਾਸਤੇ ਡਿਫਰੈਂਟ ਚੀਜ਼ ਹੈ। ਜਿਨ੍ਹਾਂ ਨੇ ਤਾਂ ਆਪਣਾ ਕੈਸ਼ ਆਊਟ ਕਰਨਾ, ਉਹਨਾਂ ਦੇ ਲਈ ਤਾਂ ਇਹ ਰਾਈਟ ਮਾਰਕੀਟ ਨਹੀਂ ਹੈ। ਸਹੀ ਹੈ। ਸੋ ਉਹਨਾਂ ਨੂੰ ਹੋਲਡ ਕਰਨਾ ਚਾਹੀਦਾ, ਕਿਉਂਕਿ ਮਾਰਕੀਟ ਜਦੋਂ ਥੋੜੀ ਸਟੇਬਿਲਿਟੀ ਆਵੇ, ਕਲੈਰਿਟੀ ਆਵੇ, ਕਿਉਂਕਿ ਇਹਦੇ ਕਲੈਰਿਟੀ ਨਹੀਂ ਹੈ ਬਿਕੋਜ਼ ਆਫ ਟੈਰਿਫਸ। ਉਹ ਇੱਕ ਦਿਨ ਲੱਗ ਜਾਂਦੇ, ਦੂਸਰੇ ਦਿਨ ਉਤਰ ਜਾਂਦੇ, ਇੱਕ ਦਿਨ 10%, ਇੱਕ ਦਿਨ 25%। ਸੋ ਉਹ ਕਲੈਰਿਟੀ ਜਦ ਤੱਕ ਨਹੀਂ ਆਉਂਦੀ ਤਦ ਤੱਕ ਸੈਲਰ ਵਾਸਤੇ ਇਹ ਕਲੀਅਰ ਮਾਰਕੀਟ ਨਹੀਂ ਹੈ ਜਿਹਨੇ ਕੈਸ਼ ਆਊਟ ਕਰਨਾ। ਪਰ ਇਹਦੇ 'ਚ ਇੱਕ ਹੋਰ ਕੁਐਸਚਨ ਹੈ, ਕਲੈਰਿਟੀ ਦੀ ਜਿਹੜੀ ਗੱਲ ਹੈ, ਕਲੈਰਿਟੀ ਤੁਹਾਨੂੰ ਲੱਗਦਾ ਵੀ ਕਦੋਂ ਆਊਟ? ਕਲੈਰਿਟੀ ਜਦੋਂ ਥੋੜਾ ਜਿਹਾ ਜਿਹੜਾ ਟੈਰਿਫਸ ਦੀ ਇੱਕ ਕੋਈ ਸਟੇਬਲ ਚੀਜ਼ ਆ ਜਾਂਦੀ ਨਾ, ਜਿਸ ਤਰ੍ਹਾਂ 90 ਡੇਜ਼ ਫਿਰ ਆਫ ਹੋ ਗਿਆ, ਜਦੋਂ ਟੈਰਿਫਸ ਥੋੜਾ ਜਿਹਾ ਕਲੀਅਰ ਹੋ ਜਾਏਗਾ ਕਿ ਵੀ ਇੰਨੇ ਲੱਗਣੇ ਇੰਨੇ ਨਹੀਂ ਲੱਗਣੇ, ਉਹਦੇ ਨਾਲ ਐਟਲੀਸਟ ਜਿਹੜਾ ਮਾਰਕੀਟ ਇੱਕ ਪਾਸੇ ਸੈਟਲ ਹੋਣਾ ਸ਼ੁਰੂ ਹੋ ਜਾਏ। ਪਰ ਉਸ ਤੋਂ ਬਾਅਦ ਉਹਦੇ ਫਿਰ ਜਿਹੜੇ ਰਿਪਲ ਇਫੈਕਟਸ ਕੀ ਆਉਂਦੇ ਨੇ, ਕਿਹੜੀਆਂ ਸੈਗਮੈਂਟਸ ਇਫੈਕਟ ਹੋਏਗੀਆਂ, ਉਹਦਾ ਵੀ ਅੱਗੇ ਅਸਰ ਆਏਗਾ। ਸੋ ਇਹ ਹੈ ਕਿ ਇੱਕ ਲੈਵਲ ਦੀ ਜਿਹੜੀ ਅਨਸਰਟੇਨਟੀ ਹੈ ਉਹ, ਕਿਉਂਕਿ ਵਟ ਇਜ਼ ਕਾਜ਼ਿੰਗ ਅਨਸਰਟੇਨਟੀ? ਟੈਰਿਫਸ। ਜਦੋਂ ਕਿ ਟੈਰਿਫਸ ਫਿਕਸ ਹੋ ਜਾਣ ਕਿ ਇਹ ਹੈ ਜਾਂ ਇਹ ਨਹੀਂ ਹੈ, ਫਿਰ ਉਹ ਤੋਂ ਬਾਅਦ ਇਸੇ 'ਚ ਇੱਕ ਗੱਲ ਹੈ ਵੀ ਟੈਰਿਫ ਜਿਹੜੀ ਅਨਸਰਟਨਟੀ ਹੈ, ਅੱਜ ਅਨਸਰਟਨਟੀ ਹੈ, ਇਟ ਕੈਨ ਗੋ ਅਪ ਔਰ ਇਟ ਕੈਨ ਗੋ ਡਾਊਨ। ਕੱਲ ਮੰਨ ਕੇ ਚਲੋ ਟੈਰਿਫ ਹੈ ਜਿਹੜੇ ਉਹ ਸਰਟਨ ਹੋ ਜਾਂਦੇ ਵੀ ਲੱਗ ਗਏ ਜੀ ਇਹਨੇ, ਤੇ ਉਹਦੇ ਨਾਲ ਨੈਗੇਟਿਵ ਇੰਪੈਕਟ ਵੀ ਤਾਂ ਆ ਸਕਦਾ ਮਾਰਕੀਟ। ਹਾਂਜੀ, ਉਹ ਵੀ ਮੈਂ ਕਹਿ ਰਿਹਾ ਕਿ ਇੱਕ ਤਾਂ ਪਹਿਲਾਂ ਇਹ ਹੈ ਕਿ ਐਟਲੀਸਟ ਇੱਕ ਚੀਜ਼ ਤਾਂ ਸੈਟਲ ਹੋਵੇ ਨਾ। ਸੋ ਇੱਕ ਐਂਡ ਇਹ ਹੈ ਕਿ ਵੀ ਤੁਸੀਂ ਕਿੰਨਾ ਉੱਪਰ ਥੱਲੇ ਜਾਣਾ, ਜਿਹੜੇ ਪੈਰਾਮੀਟਰ ਆਣਾ ਉਹ ਤਾਂ ਫਿਕਸ ਹੋ ਗਏ ਪਹਿਲਾਂ। ਉਸ ਤੋਂ ਬਾਅਦ ਉਹਦਾ ਇਫੈਕਟ ਕੀ ਆਉਂਦਾ, ਉਹਨੇ ਵੀ ਕਪਲ ਮੰਥਸ ਲੈ ਸਕਦੇ, ਰਾਈਟ। ਕਪਲ ਮੰਥਸ ਜਾਂ ਈਅਰ ਵੀ ਲੱਗ ਸਕਦਾ ਕਿ ਵੀ ਸਹੀ ਮਹੀਨੇ 'ਚ ਉਹਦਾ ਜੌਬ ਮਾਰਕੀਟ ਦਾ ਕੀ ਇਫੈਕਟ ਹੈ, ਕਿਹੜੇ ਸੈਕਟਰਸ ਤੇ ਇਫੈਕਟ ਹੈ, ਕਿਹੜੇ ਸੈਕਟਰਸ ਤੇ ਨਹੀਂ ਹੈਗਾ। ਸੋ ਇਹ ਜਿਹੜੀਆਂ ਚੀਜ਼ਾਂ ਦੀ ਜਿਹੜੀ ਕਲੈਰਿਟੀ ਨਹੀਂ ਹੈ, ਉਹਦੇ ਕਰਕੇ ਜਿਹੜਾ ਮਾਰਕੀਟ ਫਲਕਚੁਏਟ ਰਹਿੰਦੀ ਹੈ। ਸੋ ਜੇ ਸੈਲਰ ਹੋਲਡ ਕਰ ਸਕਦਾ ਐਂਡ ਉਹ ਬਹੁਤ ਜ਼ਿਆਦਾ ਸਟ੍ਰੈਸ ਨਹੀਂ ਹੈ ਤਾਂ ਹੀ ਸ਼ੁੱਡ ਹੋਲਡ। ਤੇ ਜੇ ਉਹ ਸਟ੍ਰੈਸਡ ਹੈ ਫਿਰ ਤਾਂ ਕੋਈ ਆਪਸ਼ਨ ਨਹੀਂ ਹੈ, ਫਿਰ ਤੁਹਾਨੂੰ ਉਹਨੂੰ ਜੋ ਵੀ ਹੈ ਚੀਜ਼ ਉਹਨੂੰ ਕਰਨੀ ਪਏਗੀ। ਦੇਖੋ, ਅਪਗ੍ਰੇਡ ਡਾਊਨਗ੍ਰੇਡ ਵਾਲੇ ਨੂੰ ਕੋਈ ਫਰਕ ਨਹੀਂ ਪੈਂਦਾ। ਜੇ ਤੁਸੀਂ ਡਾਊਨ ਮਾਰਕੀਟ 'ਚ ਖਰੀਦ ਰਹੇ, ਅਪ ਮਾਰਕੀਟ 'ਚ ਖਰੀਦ ਰਹੇ, ਜੇ ਤੁਸੀਂ ਹਾਊਸ ਵੇਚ ਰਹੇ ਡਾਊਨ ਮਾਰਕੀਟ 'ਚ ਤੇ 20% ਡਾਊਨ ਹੈ, ਪਰ ਤੁਸੀਂ 20% ਲੂਜ਼ ਕਰ ਰਹੇ ਆਪਣੇ ਘਰ ਤੇ, ਪਰ ਜਿਹੜਾ ਖਰੀਦ ਰਹੇ ਉੱਤੇ ਵੀ 20% ਤੁਹਾਨੂੰ ਫਰਕ ਪੈ ਰਿਹਾ। ਠੀਕ ਹੈ ਜੀ। ਸਪੈਸ਼ਲੀ ਜੇ ਤੁਸੀਂ ਮੂਵ ਅਪ ਕਰਨਾ, ਤੁਹਾਡਾ ਮਿਲੀਅਨ ਦਾ ਹਾਊਸ ਹੈ
ਅੱਗੇ 1.5 ਮਿਲੀਅਨ ਦਾ ਹਾਊਸ ਹੈ, ਜੇ ਤੁਹਾਡਾ 20% ਡਾਊਨ ਹੈ ਤੇ ਜਿਹੜਾ ਤੁਸੀਂ ਅੱਗੇ ਲੈ ਰਹੇ ਹੋ ਉਹ ਵੀ ਤਾਂ 20% ਡਾਊਨ, ਉਹ ਜ਼ਿਆਦਾ ਡਾਊਨ ਹੈ। ਰਾਈਟ, 1.5 ਲੱਖ ਤੇ 20% 3 ਲੱਖ ਹੋ ਜਾਣਾ, ਲੱਖ ਦੇ ਉੱਤੇ 20% 2 ਲੱਖ ਹੋ ਜਾਣਾ। ਚਲੋ ਜੇ ਡਾਊਨਗ੍ਰੇਡ ਵੀ ਕਰਦਾ ਕੋਈ, ਤਾਂ ਐਨੀ ਮਿਲੀਅਨ ਦੀ ਚੀਜ਼ ਵੇਚ ਕੇ ਕਿਸੇ ਨੇ 5 ਲੱਖ ਦੀ ਵੀ ਚੀਜ਼ ਲੈ ਹੋਇਆ, ਮਿਲੀਅਨ ਵੀ ਡਾਊਨਗ੍ਰੇਡ 7 ਲੱਖ ਲੈ ਲੂ, ਕੋਈ 8 ਲੱਖ ਦੀ ਲੈ ਲੂ, ਚਲੋ ਉਹਨਾਂ ਕੁ ਹਿੱਟ ਬੰਦਾ ਲੈ ਸਕਦਾ, ਤਾਂ ਮੇਜਰ ਫਰਕ ਨਹੀਂ। ਪਰ ਜੇ ਤੁਸੀਂ ਅਪ ਮਾਰਕੀਟ 'ਚ ਲੈ ਲਓ, ਇਫ ਯੂ ਆਰ ਮੂਵਿੰਗ ਅਪ, ਤੇ ਉਹਦੇ ਵਿੱਚ ਉਹਨੂੰ ਬੈਨੀਫਿਟ ਹੈ। ਠੀਕ ਹੈ, ਕਿਉਂਕਿ ਜੇ ਮਾਰਕੀਟ ਡਾਊਨ ਹੈ ਤਾਂ ਉਹ ਵੱਡੇ ਹਾਊਸਿਸ ਤੇ ਜ਼ਿਆਦਾ ਡਾਊਨ ਹੈ, ਠੀਕ ਹੈ, ਉਸ ਰੇਸ਼ੋ ਵਾਈਜ਼। ਸੋ ਉਸ ਵਿੱਚ ਉਹਨੂੰ ਕੋਈ ਨੁਕਸਾਨ ਨਹੀਂ ਹੈ। ਹਾਂ, ਜੇ ਉਹਨੇ ਡਾਊਨਗ੍ਰੇਡ ਕਰਨਾ ਫਿਰ ਉਹਨੂੰ ਨੁਕਸਾਨ ਹੈ, ਕਿਉਂਕਿ ਉਹਦੀ ਪ੍ਰਾਪਰਟੀ ਵੱਡੀ ਹੈ ਹੈ। ਸੋ ਆਈ ਥਿੰਕ ਉਹਨਾਂ ਵਾਸਤੇ ਇੰਨਾ ਜ਼ਿਆਦਾ ਮੈਟਰ ਨਹੀਂ ਕਰਦਾ ਜਿਨ੍ਹਾਂ ਨੇ ਕਿ ਬਾਏ ਐਂਡ ਸੈਲ ਕਰਨਾ। ਠੀਕ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਬਈ ਜਿਹੜੀ ਆਪਾਂ ਇਹ ਕਨਵਰਸੇਸ਼ਨ ਕਰਦੇ ਹਾਂ, ਇਹਦਾ ਜਿਹੜੇ ਆਪਣੇ ਲਿਸਨਰਸ ਹੈਗੇ ਆ ਉਹਨਾਂ ਨੂੰ ਕੀ ਬੈਨੀਫਿਟ ਹੋ ਸਕਦਾ ਹੈ? ਦੇਖੋ ਜੀ, ਸਭ ਤੋਂ ਵੱਡੀ ਚੀਜ਼ ਹੈ ਨੌਲੇਜ ਇਜ਼ ਪਾਵਰ। ਦੂਸਰੀ ਚੀਜ਼ ਜਿਹੜੀ ਹੈਗੀ ਹੈ ਕਿ ਅੱਜ ਦੀ ਮਾਰਕੀਟ ਸਪੈਸ਼ਲੀ ਜਦੋਂ ਇੰਨਾ ਟਰਮੋਇਲ ਹੈ, ਅਸੀਂ ਇਹ ਤਾਂ ਕਰ ਰਹੇ ਹਾਂ ਕਿ ਜਿੰਨਾ ਕੁ ਸਾਡਾ ਐਕਸਪੀਰੀਅੰਸ, ਮੈਨੂੰ 20 ਸਾਲ ਰੀਅਲ ਐਸਟੇਟ ਦੇ ਵਿੱਚ ਹੋ ਗਏ ਨੇ, 15 ਸਾਲ ਤੋਂ ਮੈਂ ਇਨਵੈਸਟਰ ਸੈਮੀਨਾਰਸ ਕਰ ਰਿਹਾ, ਔਰ ਉਹ ਵੀ ਫ੍ਰੀ ਆਫ ਚਾਰਜ। ਉਹਦੇ ਵਿੱਚ ਵੀ ਅਸੀਂ ਕਦੀ ਕੰਡੀਸ਼ਨ ਨਹੀਂ ਲਾਈ ਕਿ ਤੁਸੀਂ ਸਾਡੇ ਤੋਂ ਬਾਏ ਕਰਾਂਗੇ ਤੇ ਤੁਹਾਨੂੰ ਅਸੀਂ ਗਾਈਡ ਕਰਾਂਗੇ। ਨੋ, ਅਸੀਂ ਐਜੂਕੇਟ ਕਰ ਰਹੇ ਹਾਂ ਹਰ ਵੇਲੇ ਹਰ ਚੀਜ਼ ਨੂੰ, ਤਾਂ ਕਿ ਕਮਿਊਨਿਟੀ ਜਿਹੜੀ ਹੈ ਰਾਈਟ ਡਿਸੀਜਨ ਬਣਾ ਸਕੇ। ਸਾਡੀ ਕੋਸ਼ਿਸ਼ ਇਹ ਹੈ ਕਿ ਜਿਸ ਤਰ੍ਹਾਂ ਪਹਿਲੀਆਂ ਜਿਹੜੀਆਂ ਵੀਡੀਓ ਸੀਗੀਆਂ, ਅਸੀਂ 50 ਸਾਲ ਦਾ ਡੇਟਾ ਦਿੱਤਾ, ਅੱਗੇ 30 ਸਾਲ ਦਾ ਡੇਟਾ ਦਿੱਤਾ ਸੀ। ਮਾਰਕੀਟਸ ਨੇ ਆਪਣੀ ਚਾਲ ਚੱਲਣਾ, ਉਹਨਾਂ ਨੇ ਨਾ ਸਾਡੇ ਚੱਲਣਾ ਤੇ ਨਾ ਬਾਇਰ ਸੈਲਰ ਦੇ ਚੱਲਣਾ ਹੋਣਾ। ਉਹ ਤਾਂ ਇਹ ਮੈਟਰ ਕਰਦਾ ਕਿ ਤੁਹਾਡੇ ਇਕਨੋਮਿਕ ਪੈਰਾਮੀਟਰਸ ਕੀ ਹੈਗੇ ਇਸ ਵੇਲੇ ਕੰਟਰੀ ਦੇ, ਜਾਂ ਜਿਹੜੀ ਜੀਓ ਪੋਲਿਟਿਕਸ ਕੀ ਚੱਲ ਰਹੀ ਹੈ ਉਹਦੇ ਮੁਤਾਬਕ। ਟੈਕਨੀਕਲੀ ਜੇ ਤੁਸੀਂ ਸਾਡੇ ਪਿਛਲੀਆਂ 2 ਵੀਡੀਓਜ਼ ਦੇਖੋ, ਜਾਂ ਜਿਹੜੀ ਹੁਣ ਇਹਦੇ ਵਿੱਚ ਹੈ, ਅਸੀਂ ਕਾਫੀ ਚੀਜ਼ਾਂ ਉਹ ਡਿਸਕਸ ਕਰ ਰਹੇ ਹਾਂ ਜਿਹੜੇ ਮਾਰਕੀਟ ਫੈਕਟਸ ਹੈ। ਵੀ ਆਰ ਡਿਸਕਸਿੰਗ ਮਾਰਕੀਟ ਫੈਕਟਸ। ਅਸੀਂ ਓਪੀਨੀਅਨ ਨਹੀਂ ਦੇ ਰਹੇ ਕਿ ਵੀ ਇਹ ਖਰੀਦੋ ਜਾਂ ਨਾ ਖਰੀਦੋ, ਪਰ ਇਹ ਕਿ ਜੇ ਤੁਸੀਂ ਉਹ ਨੌਲੇਜ ਨੂੰ ਯੂਜ਼ ਕਰਕੇ ਕੋਈ ਆਪਣਾ ਡਿਸੀਜਨ ਬਣਾਉਣਾ, ਕਿਉਂਕਿ ਹਾਊਸਿੰਗ ਇਜ਼ ਅ ਨੈਸੈਸਿਟੀ, ਰਾਈਟ। ਇਹ ਤਾਂ ਹੈ ਨਹੀਂ ਕਿ ਤੁਸੀਂ ਉਸ ਚੀਜ਼ ਦੇ ਵਿੱਚ ਮੂਵਮੈਂਟ ਆਣੀ ਨਹੀਂ। ਸੋ ਜੇ ਕੋਈ ਬੰਦਾ ਨਹੀਂ ਖਰੀਦ ਰਿਹਾ ਤਾਂ ਜਾਂ ਰੈਂਟ ਦੇ ਰਿਹਾ, ਜਿਹੜਾ ਬੰਦਾ ਰੈਂਟ ਦੇ ਰਿਹਾ ਉਹਨੂੰ ਵੀ ਪੇਨ ਹੈ। ਸੋ ਜੇ ਉਹਨਾਂ ਨੇ ਅੱਗੇ ਡਿਸੀਜਨ ਬਣਾਉਣਾ ਤਾਂ ਕਿੱਦਾਂ ਡਿਸੀਜਨ ਬਣਾਉਣ? ਕੋਈ ਫਸਟ ਟਾਈਮ ਬਾਇਰਸ ਨੇ, ਉਹਨਾਂ ਨੇ ਡਿਸੀਜਨ ਬਣਾਉਣਾ। ਕੋਈ ਪੇਰੈਂਟਸ ਨੇ ਜਿਹੜੇ ਚਾਹੁੰਦੇ ਨੇ ਕਿ ਬੱਚਿਆਂ ਨੂੰ ਆਪਣਾ ਇਸ ਚੀਜ਼ 'ਚ ਐਂਟਰ ਕਰਾਉਣਾ। ਸੋ ਹੁਣ ਜਦੋਂ ਸ਼ੇਅਰ ਮਾਰਕੀਟ ਵੀ ਹੈ, ਮਾਰਕੀਟ ਹਮੇਸ਼ਾ ਉੱਪਰ ਥੱਲੇ ਜਾਂਦੀ ਹੈ, ਉਹਦੇ 'ਚ ਕਲੀਅਰ ਕੀ ਹੁੰਦਾ? ਮਾਰਕੀਟ ਡਾਊਨ ਹੈ, ਖਰੀਦੋ, ਮਾਰਕੀਟ ਉੱਤੇ ਹੈ ਤਾਂ ਕੌਸ਼ੀਅਸ ਹੋ ਜਾਓ। ਅਮਿਤ ਜੀ, ਮਾਰਕੀਟਸ ਦਾ ਮਤਲਬ ਹੀ ਇਹੀ ਹੈ, ਅਪ ਐਂਡ ਡਾਊਨ। ਜੇ ਕੋਈ ਚੀਜ਼ ਇਦਾਂ ਚੱਲੀ ਜਾਂਦੀ, ਉਹ ਮਾਰਕੀਟ ਥੋੜੀ ਹੈ। ਤੇ ਜਿਹੜਾ ਪੈਸਾ ਵੀ ਬਣਦਾ, ਪੈਸਾ ਹੀ ਅਪ ਐਂਡ ਡਾਊਨ ਚੋਂ ਬਣਦਾ। ਜਿਹੜਾ ਬੰਦਾ ਲਰਨਡ ਹੈਗਾ, ਉਹਨੂੰ ਪਤਾ ਮੈਂ ਐਂਟਰ ਕਦੋਂ ਕਰਨਾ, ਮੈਂ ਨਿਕਲਣਾ ਕਦੋਂ ਹੈ। ਜੇ ਕੋਈ ਚੀਜ਼ ਸਟ੍ਰੇਟ ਲਾਈਨ ਚੱਲੀ ਜਾਂਦੀ, ਉੱਥੇ ਤਾਂ ਫਿਰ ਲੈਵਲ ਪਲੇਇੰਗ ਫੀਲਡ ਹੋ ਗਈ ਨਾ ਸਾਰੇ ਵਾਸਤੇ। ਐਕਸਪੀਰੀਅੰਸ ਤੇ ਇਨਐਕਸਪੀਰੀਅੰਸ ਦਾ ਕੋਈ ਡਿਫਰੈਂਸ ਕ੍ਰੀਏਟ ਹੀ ਨਹੀਂ ਕਰ ਸਕਦਾ। ਅੱਜ ਵੀ ਜੇ ਆਪਾਂ ਲਾਈਏ ਮਾਰਕੀਟ 'ਚ, ਘਰ ਵਿਕ ਰਹੇ ਆ, ਘਰ ਬਾਏ ਹੋ ਰਹੇ ਆ, ਉਹ ਕੋਈ ਬੰਦਾ ਤਾਂ ਬਾਏ ਕਰ ਹੀ ਰਿਹਾ ਨਾ। ਤੇ ਜਿਵੇਂ ਆਪਾਂ ਵਾਰਨ ਬੱਫੇ ਨੂੰ ਵੀ ਸੁਣਦੇ ਆ, ਹੋਰ ਜਿਹੜੇ ਲਰਨਡ ਬੰਦੇ ਆ ਉਹਨਾਂ ਤੋਂ ਵੀ ਆਪਾਂ ਸੁਣਦੇ ਆ, ਤੇ ਡੇਟਾ ਵੀ ਦੇਖਦੇ ਆ। ਸਭ ਤੋਂ ਵੱਧ ਮਿਲੀਅਨਰ ਜਾਂ ਬਿਲੀਅਨਰ ਜਦੋਂ ਟਫ ਟਾਈਮ ਹੁੰਦੇ ਆ, ਉਹਦੀ ਕ੍ਰੀਏਟ ਹੁੰਦੇ ਆ। ਕਿਉਂ ਹੁੰਦੇ ਆ? ਕਿਉਂਕਿ ਜਿਹੜੇ ਬੰਦੇ ਮਾਰਕੀਟ ਦੀ ਓਪਰਚੁਨਿਟੀ ਉਹਨੂੰ ਕੈਸ਼ ਕਰ ਜਾਂਦੇ ਆ, ਉਹ ਲਾਈਕ ਮੈਨੀ ਫੋਲਡਸ ਉੱਪਰ ਚਲੇ ਜਾਂਦੇ ਆ। ਆਪਾਂ ਐਕੁਇਟੀ ਮਾਰਕੀਟ ਦੀ ਗੱਲ ਕਰ ਲਈਏ, ਚਾਹੇ ਥੋੜਾ ਜਿਹਾ ਹਟ ਕੇ ਆਪਣੇ ਟੌਪਿਕ ਨਾਲ ਉਹ ਗੱਲ ਹੈ। 2000 'ਚ ਜਦੋਂ ਆਪਣਾ .com ਬਬਲ ਕ੍ਰੈਸ਼ ਹੋਇਆ, ਜਿਹੜੇ ਵੀ ਕੋਈ ਅੱਜ ਦੇ ਆਪਣਾ ਟੌਪ ਮੋਸਟ ਸ਼ੇਅਰਸ ਹੈਗੇ ਆ, ਉਹਨਾਂ ਦੀਆਂ ਜੋ ਪ੍ਰਾਈਸਿਸ ਉਸ ਦਿਨ ਸੀ ਤੇ ਅੱਜ ਦੀਆਂ ਜਿਹੜੀਆਂ ਪ੍ਰਾਈਸਿਸ ਹੈ, ਉਦੋਂ ਉਹਨਾਂ ਨੂੰ ਲੱਗਦਾ ਸੀ ਕਿ ਡੁੱਬ ਗਈ ਮਾਰਕੀਟ। ਤਾਂ ਸੇਮ 2008 ਜਦੋਂ ਮਾਰਕੀਟ ਰੀਅਲ ਐਸਟੇਟ ਦੀ ਥੱਲੇ ਗਈ ਸੀ, ਤੇ ਉਸ ਤੋਂ ਬਾਅਦ ਉੱਥੇ ਥੋੜੀ ਰਹੀ ਹੈ। ਉਸ ਦੀਆਂ ਜਿਹੜੀਆਂ ਪ੍ਰਾਈਸਿਸ ਦੇਖ ਲਓ ਤੁਸੀਂ, ਉਦੋਂ ਲੱਗਦਾ ਸੀ ਵੀ ਅੱਜ ਤੱਕ ਖਤਮ ਹੋ ਗਿਆ ਸਾਰਾ ਕੁਝ। ਅੱਜ ਪ੍ਰਾਈਸਿਸ ਦੇਖ ਲਓ ਕਿੱਥੇ ਹੈ, ਕਿਉਂਕਿ ਇੱਕ ਜਿਹੜੀ ਇਨਫਲੇਸ਼ਨ ਹੈ, ਇਨਫਲੇਸ਼ਨ ਨੇ ਤਾਂ ਲਗਾਤਾਰ ਵੱਧਦੇ ਹੀ ਰਹਿਣਾ ਹੈ ਨਾ। ਉਹ ਤਾਂ ਵੱਧਣਾ, ਸੇਮ ਚੀਜ਼ ਹੈ, ਹਰ ਚੀਜ਼ ਨੇ ਅਪ ਜਾਣਾ। ਉਹ ਗੱਲ ਵੱਖਰੀ ਹੈ, ਕੋਈ ਚੀਜ਼ ਥੋੜੇ ਸਮੇਂ 'ਚ ਅਪ ਚਲੀ ਗਈ, ਕੋਈ ਚੀਜ਼ ਲੰਬੇ ਸਮੇਂ 'ਚ ਅਪ ਚਲੀ ਗਈ, ਬਟ ਹੌਲੀ ਹੌਲੀ ਹੈ ਜਿਹੜੀ ਉਹ ਅਬਜ਼ੌਰਬ ਹੋ ਜਾਂਦੀ ਹੈ। ਹੁਣ ਕਈ ਵਾਰੀ ਮੈਂ ਮਜ਼ਾਕ 'ਚ ਗੱਲ ਕਰਦਾ ਹੁੰਦਾ, ਮੈਂ ਕਿਹਾ ਵੀ ਤੁਸੀਂ ਵਿਆਹ ਸ਼ਾਦੀ ਤੇ ਚਲੇ ਗਏ, ਉੱਥੇ 2-3 ਦਿਨ ਜ਼ਿਆਦਾ ਖਾ ਲਿਆ, ਫਿਰ ਉਦੋਂ ਬਾਅਦ ਕੀ ਕਰਦੇ ਹੋ? ਇਹ ਸੋਚਦੇ ਹੋ ਯਾਰ 1-2 ਟਾਈਮ ਸਕਿਪ ਕਰ ਦਈਏ ਫੂਡ, ਜਾਂ ਵਰਤ ਕਰ ਲਈਏ, ਇਹੀ ਸੋਚਦੇ ਹੋ ਨਾ। ਤੇ ਜੇ ਕਦੇ ਵਰਤ ਕਰ ਲਿਆ, ਉਦੋਂ ਬਾਅਦ ਫਿਰ ਤੁਸੀਂ ਸੋਚਦੇ ਹੁਣ ਯਾਰ 2-3 ਦਿਨ ਭੁੱਖੇ ਰਹੇ, ਚੰਗੀ ਤਰ੍ਹਾਂ ਖਾਦਾ ਨਹੀਂ, ਥੋੜਾ ਜ਼ਿਆਦਾ ਖਾ ਲਿਆ, ਤਾਂ ਇਹ ਅਬਜ਼ੌਰਬ ਹੁੰਦਾ। ਤੇ ਇਸ ਕਰਕੇ ਇਹ ਨੇਚਰ ਦਾ ਰੂਲ ਹੈਗਾ। ਦੇਖੋ, ਇਹੀ ਕਰਨ ਦੀ ਕੋਸ਼ਿਸ਼ ਕਰ ਰਹੇ ਨਾ। ਦੇਖੋ, ਜਿਹੜਾ ਕਦੋਂ ਖਰੀਦਣਾ ਕਦੋਂ ਵੇਚਣਾ, ਇਹ ਆਲਵੇਜ਼ ਹੋਣਾ। ਜਿਹੜਾ ਬੰਦਾ ਲਰਨਰਡ ਹੈ, ਜਿਹੜਾ ਇਸ ਨੌਲੇਜ ਨੂੰ ਲੈ ਕੇ ਆਪਣਾ ਉਹਨਾਂ ਦਾ ਡਿਸੀਜ਼ਨ ਬਣਾਏਗਾ,
ਉਹ ਇਹਨਾਂ ਨੂੰ ਰਾਈਡ ਕਰੇਗਾ ਰਾਈਟ ਢੰਗ ਨਾਲ, ਰਾਈਟ। ਜਿਹੜਾ ਬੰਦਾ ਇਹ ਚੀਜ਼ਾਂ ਨਹੀਂ ਅੰਡਰਸਟੈਂਡ ਕਰੇਗਾ ਉਹੀ ਨੁਕਸਾਨ ਖਾਏਗਾ। ਜਿਹੜਾ ਬੰਦਾ ਨੌਲੇਜ ਨੂੰ ਨਹੀਂ ਫੜੇਗਾ, ਆਪਣਾ ਉਹਨੂੰ ਅੰਡਰਸਟੈਂਡਿੰਗ ਨਹੀਂ ਲਏਗਾ, ਕਿਉਂਕਿ ਅਸੀਂ ਪ੍ਰੋਡਕਟ ਦੀ ਤਾਂ ਗੱਲ ਹੀ ਨਹੀਂ ਕਰ ਰਹੇ ਕਿ ਵੀ ਆਹ ਪ੍ਰੋਡਕਟ ਵਧੀਆ ਤੇ ਆਹ ਵਧੀਆ ਤੇ ਆਹ ਵਧੀਆ। ਅਸੀਂ ਤਾਂ ਤੁਹਾਨੂੰ ਗਾਈਡ ਕਰ ਰਹੇ ਹਾਂ ਕਿ ਜਿਹੜਾ ਪਿਛਲੇ ਸਾਰੀ ਹਿਸਟਰੀ ਕੀ ਹੈ ਜਾਂ ਅੱਗੇ ਕੀ ਹੈ। ਜਿੱਦਾਂ ਹੁਣ ਅਸੀਂ ਲੈਟਸ ਸੇ ਕਿਸੇ ਨੇ ਟਿਮ ਹਾਰਟਨ ਖਰੀਦਣਾ, ਕਿਸੇ ਨੇ ਐਪਲ ਦਾ ਉਹਦਾ ਸ਼ੇਅਰ ਖਰੀਦਣੇ, ਉਹ ਕਿੱਦਾਂ ਖਰੀਦਦੇ? ਦੇ ਲੁੱਕ ਐਟ ਕਿ ਵੀ ਉਹਨਾਂ ਦੀ ਹਿਸਟਰੀ ਕੀ ਹੈ, ਪਰਫਾਰਮੈਂਸ ਕੀ ਹੈ। ਸੋ ਅਸੀਂ ਉਹ ਹੀ ਇਨਫੋਰਮੇਸ਼ਨ ਜਿਹੜੀ ਕਿ ਬਹੁਤ ਸਾਰੀ ਵੈਲਥ ਜਨਰੇਟਿੰਗ ਕੰਪਨੀ ਜਿਹੜੇ ਕਿ ਸੈਮੀਨਾਰਸ ਜਿਹੜੇ ਉਹ 5-5 10-10 ਹਜ਼ਾਰ ਡਾਲਰ ਦੀ ਫੀਸ ਲੈ ਕੇ ਜਿਹੜੀ ਇਨਫੋਰਮੇਸ਼ਨ ਦਿੰਦੇ ਨੇ, ਅਸੀਂ ਉਹ ਇਨਫੋਰਮੇਸ਼ਨ ਆਪਣੀ ਕਮਿਊਨਿਟੀ ਨੂੰ ਦੇਣਾ ਚਾਹੁੰਦੇ ਤਾਂ ਕਿ ਉਹ ਆਪਣਾ ਰਾਈਟ ਡਿਸੀਜਨ ਬਣਾ ਸਕਣ। ਐਕਚੁਅਲੀ ਇੱਕ ਮੇਰਾ ਇਹ ਵੀ ਵਿਚਾਰ ਹੈਗਾ ਵੀ ਜਿਹੜਾ ਜ਼ਿਆਦਾਤਰ ਲੋਕਾਂ ਦੀ ਜਿਹੜੀ ਰੀਅਲਟਰਸ ਨੂੰ ਲੈ ਕੇ ਨੈਗੇਟਿਵ ਫੀਲਿੰਗ ਹੈ ਨਾ ਜਿਹੜੀ, ਉਹ ਕਿਉਂ ਹੈ? ਕਿਉਂਕਿ ਬਹੁਤ ਸਾਰੇ ਰੀਅਲਟਰਸ ਹੈ ਜਿਹੜੇ ਉਹ ਡੇਟਾ ਡਰਿਵਨ ਕੰਮ ਨਹੀਂ ਕਰਦੇ। ਉਹ ਜ਼ਿਆਦਾਤਰ ਬੁਲਿਸ਼ ਹੀ ਰਹਿੰਦੇ ਆ, ਲੈ ਲਓ ਲੈ ਲਓ ਲੈ ਲਓ ਲੈ ਲਓ। ਜਦ ਕਿ ਮੈਂ ਸਮਝਦਾ ਬਾਇੰਗ ਐਂਡ ਸੈਲਿੰਗ ਇਜ਼ ਨਾਟ ਅ ਰੀਅਲ ਸਟੇਟ, ਰਾਈਟ। ਬਾਇੰਗ ਐਂਡ ਸੈਲਿੰਗ ਹੈ ਜਿਹੜੀ, ਇਹ ਤਾਂ ਰੀਅਲ ਸਟੇਟ ਦੀ ਟੋਟਲ ਜਿਹੜਾ ਕੰਮ ਹੈ ਉਹਦਾ ਜਸਟ ਇੱਕ ਪਾਰਟ ਹੈਗਾ। ਜੇ ਤੁਸੀਂ ਕਹੋ ਕਿ ਕੋਈ ਵੀ ਬੰਦਾ ਆਪ ਘਰ ਬਾਏ ਨਹੀਂ ਕਰ ਸਕਦਾ, ਜਾ ਕੇ ਸਿੱਧਾ ਬਾਏ ਕਰ ਲੇ। ਕੋਈ ਆਪ ਸੈਲ ਨਹੀਂ ਕਰ ਸਕਦਾ, ਲਾ ਦੇ ਲਿਸਟ ਮਾਰਕੀਟ ਤੇ ਕਰ ਲੈ ਸੈਲ। ਕਿਉਂ ਉਹ ਰੀਅਲਟਰਸ ਨੂੰ ਹਾਇਰ ਕਰਦੇ ਆ? ਕਿਉਂਕਿ ਦੇ ਆਰ ਪ੍ਰੋਫੈਸ਼ਨਲਸ, ਦੇ ਹੈਵ ਐਕਸੈਸ ਟੂ ਡੇਟਾ। ਉਹ ਗੱਲ ਵੱਖਰੀ ਹੈ ਵੀ ਜਿਹੜਾ ਬੰਦਾ ਤੁਸੀਂ ਹਾਇਰ ਕੀਤਾ ਉਹਦੇ ਕੋਲੇ ਉਹ ਕੁਆਲੀਫਿਕੇਸ਼ਨ ਹੈਗੀ ਹੈ ਜਾਂ ਨਹੀਂ ਹੈਗੀ। ਤੁਸੀਂ ਸਸਤੇ ਵਾਲੇ ਪਾਸੇ ਜਾ ਰਹੇ ਹੋ, 999 ਵਾਲੇ ਪਾਸੇ ਜਾ ਰਹੇ ਹੋ, ਕਿ ਤੁਸੀਂ ਕੁਆਲਿਟੀ ਵਾਲੇ ਪਾਸੇ ਜਾ ਰਹੇ ਹੋ, ਉਹ ਡਿਪੈਂਡ ਤੁਹਾਡੇ ਤੇ ਕਰਦਾ ਹੈ। ਸਸਤਾ ਜਿਹੜਾ ਉਹ ਕਹਿੰਦੇ ਵੀ ਸਸਤਾ ਰੋਏ ਵਾਰ-ਵਾਰ, ਮਹਿੰਗਾ ਰੋਏ ਇੱਕ ਵਾਰ। ਉਹਨੇ ਤੁਸੀਂ ਦੇਖੋ ਵਾਰ-ਵਾਰ ਰੋਣਾ ਹੈ ਕਿ ਇੱਕ ਵਾਰੀ ਰੋਣਾ। ਇੱਕ ਉਹੀ ਚੀਜ਼ ਹੈ ਕਿ ਤੁਸੀਂ ਕੋਈ ਵੀ ਚੀਜ਼ ਹੈ, ਮੈਨੂੰ ਯਾਦ ਹੈ ਕਿ ਮੈਂ ਜਦੋਂ ਨਵਾਂ ਇਸ ਕੰਟਰੀ ਗਿਆ ਸੀ, ਵੈਨ ਆਈ ਵਾਸ ਵਰਕਿੰਗ ਇਨ ਦ ਫੈਕਟਰੀ, ਉੱਥੇ ਇੱਕ ਨਾ ਪੋਸਟ ਲੱਗੀ ਸੀ ਸਾਡੇ, ਉਹਦੇ ਵਿੱਚ ਲੰਚ ਰੂਮ 'ਚ ਲੱਗੀ ਸੀ। ਉਹਦਾ ਮਤਲਬ ਇਹ ਸੀਗਾ ਨਟਸ਼ੈਲ ਦੇ ਵਿੱਚ ਕਿ ਜੇ ਇੱਕ ਚੀਜ਼ ਇੱਕ ਪ੍ਰੋਫੈਸ਼ਨਲ ਬੰਦੇ ਨੂੰ ਕਰਨ ਨੂੰ 1 ਸਾਲ ਲੱਗਦਾ ਹੈ, ਹਾਂਜੀ, ਤੇ ਤੁਸੀਂ ਇਹ ਸਮਝੋ ਕਿ ਤੁਸੀਂ ਉਹਨੂੰ 1 ਦਿਨ 'ਚ ਕਰ ਸਕਦੇ ਹੋ, ਤਾਂ ਤੁਸੀਂ ਫੂਲ ਹੋ, ਰਾਈਟ। ਸੋ ਉਹਦਾ ਮਤਲਬ ਇਹ ਹੈ ਕਿ ਜਿਹੜੀ ਚੀਜ਼ ਹੁਣ ਅਸੀਂ ਜਿਹੜਾ ਐਕਸਪੀਰੀਅੰਸ ਅਸੀਂ 20 ਸਾਲ ਦੇ ਵਿੱਚ ਡੇ ਇਨ ਡੇ ਆਊਟ ਰੈਜ਼ੀਡੈਂਸ਼ੀਅਲ, ਕਮਰਸ਼ੀਅਲ, ਪ੍ਰੀ ਕੰਸਟਰਕਸ਼ਨ, ਉਹ ਲੈਂਡ ਡਿਵੈਲਪਮੈਂਟ ਸਾਰਾ ਕੁਛ ਕਰਕੇ ਲਿਆ। ਜੇ ਕੋਈ ਬੰਦਾ ਕਹਿੰਦਾ ਕਿ ਮੈਂ 1-2 ਘਰ ਵੇਚ ਖਰੀਦ ਕੇ ਤੇ ਉਹ ਐਕਸਪੀਰੀਅੰਸ ਹੈ, ਤੇ ਆਈ ਡੋਂਟ ਥਿੰਕ ਦੈਟਸ ਵੈਰੀ ਰਾਈਟ ਮਾਈਂਡਸੈਟ। ਉਹਦੇ ਵਿੱਚ ਤੁਹਾਨੂੰ ਮੈਂ ਅਜੇ ਤੱਕ ਵੀ ਲਰਨਿੰਗ ਦੇ ਉੱਤੇ ਜ਼ੋਰ ਦੇ ਰਿਹਾ। ਮੈਂ ਅਜੇ ਵੀ 20 ਸਾਲ ਹੋ ਗਏ, ਆਈ ਸਟਿਲ ਡੋਂਟ ਥਿੰਕ ਆਈ ਨੋ ਇਟ ਆਲ। ਆਮ ਕਨਸਟੈਂਟਲੀ ਲਰਨਿੰਗ। ਉਹਦੇ ਵਿੱਚ ਹੁੰਦਾ ਕਿ ਈਵਨ ਜੇ ਟੀਮ ਵੀ ਹੈ ਸਾਡੀ, ਕੋਈ ਨਵੇਂ ਟੀਮ ਮੈਂਬਰ ਵੀ ਹੁੰਦੇ, ਹਰੇਕ ਬੰਦਾ ਕੋਈ ਨੌਲੇਜ ਲੈ ਕੇ ਆਉਂਦਾ। ਸੋ ਨੌਲੇਜ ਲੈਣੀ ਤੇ ਲਾਈਫ ਲੌਂਗ ਕੰਮ ਹੈ ਕਿਸੇ ਵੀ ਚੀਜ਼ 'ਚ ਜਿਹੜਾ ਹੈ। ਇਟਸ ਸੱਚ ਅ ਵਾਸਟ ਸਬਜੈਕਟ ਕਿ ਅਸੀਂ ਇੰਨੀ ਦੇਰ ਤੋਂ ਇਸ ਚੀਜ਼ ਨੂੰ ਕਰ ਰਹੇ, ਰੋਜ਼ ਫਿਰ ਵੀ ਨਵੇਂ ਚੈਲੰਜਸ ਸਾਹਮਣੇ ਆ ਰਹੇ। ਡੈਫੀਨੇਟਲੀ ਦੇਖੋ, ਲਰਨਿੰਗ ਹੈ ਜਿਹੜੀ, ਲਰਨਿੰਗ ਦਾ ਕੋਈ ਐਂਡ ਨਹੀਂ ਹੈਗਾ, ਕਿਉਂਕਿ ਰੋਜ਼ ਨਵੀਂ ਇਨਫੋਰਮੇਸ਼ਨ ਮਾਰਕੀਟ 'ਚ ਆ ਰਹੀ ਹੈ, ਤਾਂ ਇਸ ਕਰਕੇ ਤੁਹਾਨੂੰ ਅਪ ਟੂ ਡੇਟ ਰਹਿਣਾ ਹੀ ਪੈਂਦਾ। ਦੂਸਰੀ ਚੀਜ਼ ਕੀ ਹੈ ਵੀ ਆਪਾਂ ਕੈਨੇਡਾ 'ਚ ਇੰਨੀਆਂ ਗੱਲਾਂ ਕਿਉਂ ਕਰਦੇ ਹਾਂ ਰੀਅਲ ਸਟੇਟ ਨੂੰ ਲੈ ਕੇ, ਚਾਹੇ ਆਪਣਾ ਪ੍ਰਾਇਮਰੀ ਹੋਮ ਹੈ ਉਹਨੂੰ ਲੈ ਕੇ ਆਪਾਂ ਗੱਲ ਕਿਉਂ ਕਰਦੇ, ਇੰਡੀਆ 'ਚ ਇੰਨੀ ਗੱਲ ਕਿਉਂ ਨਹੀਂ ਹੁੰਦੀ? ਕਿਉਂਕਿ ਇੱਥੇ ਜਿਹੜੀ ਸਾਰੀ ਮਾਰਕੀਟ ਉਹ ਲੈਵਰੇਜ ਤੇ ਚੱਲਦੀ ਹੈ। ਤੁਹਾਡਾ ਕਿੰਨਾ 5% 10%, ਬਾਕੀ ਤੁਸੀਂ ਬੈਂਕ ਤੋਂ ਲਿਆ, ਮੈਕਸਿਮਮ ਤੁਹਾਡਾ 20% ਹੈ। ਤਾਂ ਜੇ ਇਫ ਸਮਥਿੰਗ ਗੋਜ਼ ਰੋਂਗ ਯੂ ਕੈਨ ਕਮ ਔਨ ਦ ਸਟਰੀਟ। ਤੇ ਇਸ ਵਾਸਤੇ ਤੁਹਾਨੂੰ ਬੜਾ ਹੀ ਕੌਸ਼ੀਅਸ ਹੋ ਕੇ ਚੱਲਣਾ ਪੈਂਦਾ। ਇੰਡੀਆ 'ਚ ਕੀ ਆ, ਪਿਤਾਪੁਰ ਕੀ ਜਾਇਦਾਦ ਮਿਲ ਗਈ, ਘਰ ਬੈਠੇ ਹੋ ਤੁਸੀਂ, ਤੁਹਾਡਾ ਘਰ ਥੋੜੀ ਤੁਹਾਡੇ ਤੋਂ ਚਲਾ ਜਾਊ। ਪਰ ਇੱਥੇ ਜੇ ਸਮਥਿੰਗ ਰੋਂਗ ਹੋ ਗਿਆ ਤਾਂ ਤੁਹਾਡਾ ਘਰ ਵੀ ਤੁਹਾਡੇ ਤੋਂ ਖੁੰਝ ਸਕਦਾ ਹੈ। ਤਾਂ ਇਸ ਕਰਕੇ ਇੱਥੇ ਜਿਹੜਾ ਤੁਸੀਂ ਰੀਅਲਟਰ ਪਿਕ ਕਰਦੇ ਹੋ ਨਾ, ਬਹੁਤ ਸੋਚ ਸਮਝ ਕੇ ਤੁਹਾਨੂੰ ਪਿਕ ਕਰਨਾ ਚਾਹੀਦਾ। ਡਾਕਟਰ ਮਾੜਾ ਚੱਲ ਸਕਦਾ ਪਰ ਰੀਅਲਟਰ ਮਾੜਾ ਨਹੀਂ ਚੱਲ ਸਕਦਾ। ਨਹੀਂ ਦੇਖੋ, ਹਾਂ ਉਹ ਬਹੁਤ ਜ਼ਰੂਰੀ ਹੈ। ਔਰ ਪਤਾ ਕਿ ਇੱਕ ਚੀਜ਼ ਹੋਰ ਹੈ, ਅਸੀਂ ਆਪਣੇ ਮੋਟੋ ਦੇ ਵਿੱਚ ਜਿਹੜੀ ਚੀਜ਼ ਰੱਖੀ ਹੈ ਕਿ ਓਨੈਸਟੀ ਜਿਹੜੀ ਹੈ ਨਾ, ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਮੈਂ ਤੁਹਾਨੂੰ ਉਹਦੀ ਐਗਜ਼ਾਮਪਲ ਦੇਣਾ। ਲੈਟਸ ਸੇ ਮੈਂ ਨੌਲੇਜੇਬਲ ਹਾਂ, ਪਰ ਜਿਵੇਂ ਓਨੈਸਟ ਨਹੀਂ ਹੈ, ਉਹ ਮੈਂ ਨੌਲੇਜ ਆਪਣੇ ਲਈ ਯੂਜ਼ ਕਰ ਸਕਦਾ। ਠੀਕ ਹੈ ਜੀ। ਮੈਂ ਬਹੁਤ ਫਰੈਂਡਲੀ ਹੈ, ਮੈਂ ਫਰੈਂਡਲੀ ਹੋ ਕੇ ਤੁਹਾਨੂੰ ਟਰੈਪ ਕਰ ਸਕਦਾ ਆਪਣੇ ਨਾਲ ਡੀਲ ਕਰੂ, ਪਰ ਜੇ ਮੈਂ ਓਨੈਸਟ ਨਹੀਂ ਹੈ ਤੁਹਾਡੇ ਪ੍ਰਤੀ, ਤੇ ਮੇਰੀ ਉਹ ਫਰੈਂਡਲੀਨੈਸ ਸਿਰਫ ਤੁਹਾਡੇ ਵਾਸਤੇ ਟਰੈਪ ਹੈ। ਸੋ ਮੋਸਟ ਇੰਪੋਰਟੈਂਟ ਥਿੰਗ ਇਹ ਹੈ ਇੰਟੈਗ੍ਰਿਟੀ ਜਿਹੜੀ ਹੈ ਉਹ ਮੋਸਟ ਇੰਪੋਰਟੈਂਟ ਹੈ, ਰਾਈਟ। ਜਿਹੜੀ ਨੌਲੇਜ ਹੈ ਉਹ ਦੈਨ ਕਮਸ ਇਨ ਨੈਕਸਟ, ਫਰੈਂਡਲੀਨੈਸ ਕਮਸ ਇਨ ਨੈਕਸਟ, ਰਾਈਟ। ਜੇ ਤੁਹਾਡਾ ਬੰਦਾ ਤੁਹਾਡੀ ਟੇਕ ਕੇਅਰ ਕਰ ਰਿਹਾ, ਹੋ ਸਕਦਾ ਥੋੜਾ ਰੁੱਖਾ ਵੀ ਹੋਵੇ, ਤੇ ਹੀ ਇਜ਼ ਅ ਬੈਟਰ ਪਰਸਨ
ਜਾਂ ਬਹੁਤ ਮਿੱਠਾ ਬੰਦਾ ਜਿਹੜਾ ਕਿ ਤੁਹਾਡਾ ਨੁਕਸਾਨ ਕਰੇ। ਸੋ ਜਿਹੜੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਤੁਸੀਂ ਦੇਖਣੀ ਹੈ ਰੀਅਲਟਰ ਦੇ ਵਿੱਚ, ਉਹ ਹੈ ਇੰਟੈਗ੍ਰਿਟੀ ਓਨੈਸਟੀ ਜੇ ਹੈ, ਫਿਰ ਉਹ ਆਪਣਾ ਸਾਰਾ ਐਕਸਪੀਰੀਅੰਸ ਤੁਹਾਡੇ ਫੇਵਰ ਵਾਸਤੇ ਕਰ ਰਿਹਾ। ਦੇਖੋ ਚਾਹੇ ਸਿਰਫ ਇੱਕ ਐਟੀਟਿਊਡ ਹੁੰਦਾ ਹੈ, ਜੇ ਬੰਦਾ ਆਪਣੀ ਇੰਟੈਗ੍ਰਿਟੀ ਮੁੱਖ ਰੱਖ ਕੇ ਚੱਲ ਰਿਹਾ, ਪੈਸੇ ਤਾਂ ਉਹਦੇ ਵੀ ਬਣਨੇ। ਜੇ ਬੰਦਾ ਪੈਸੇ ਨੂੰ ਮੁੱਖ ਰੱਖ ਕੇ ਚੱਲ ਰਿਹਾ, ਤੇ ਇਹ ਤਾਂ ਹੈ ਨਹੀਂ ਕਿ ਜਿਹਨੇ ਇੰਟੈਗ੍ਰਿਟੀ ਅੱਗੇ ਰੱਖ ਕੇ ਚੱਲਣੀ ਉਹਨੂੰ ਕਮਿਸ਼ਨ ਨਹੀਂ ਮਿਲਣਾ, ਉਹਨੂੰ ਵੀ ਤਾਂ ਮਿਲਣਾ ਹੀ ਹੈ ਨਾ, ਰਾਈਟ। ਸੋ ਵਾਈ ਸ਼ੁਡ ਹੀ ਚੂਜ਼ ਕਮਿਸ਼ਨ ਫਸਟ? ਹਾਂ, ਸਿਰਫ ਇਹ ਕਿ ਇੱਕ ਸ਼ਾਰਟ ਟਰਮ ਵਿਜ਼ਨ ਹੋ ਜਾਂਦੀ ਕਈ, ਕਿ ਬੰਦੇ ਜਿਹੜੇ ਕਮਿਸ਼ਨ ਨੂੰ ਮੁੱਖ ਰੱਖ ਕੇ ਚੱਲਦੇ ਆ, ਕਿ ਉਹਦੇ ਨਾਲ ਤੁਸੀਂ ਆਪਣਾ ਲੌਂਗ ਟਰਮ ਰੈਪੂਟੇਸ਼ਨ ਵੀ ਡਾਊਨ ਕਰਦੇ, ਨਾ ਬਿਜ਼ਨਸ ਬਿਲਡ ਹੁੰਦਾ। ਜੇ ਤੁਸੀਂ ਪੂਰੀ ਇੰਟੈਗ੍ਰਿਟੀ ਨਾਲ ਕੰਮ ਕਰਦੇ ਆ, ਤੇ ਤੁਸੀਂ ਆਪਣੀ ਨੌਲੇਜ, ਆਪਣੀ ਹਰ ਚੀਜ਼ ਕਲਾਇੰਟ ਦੇ ਲਈ ਕੰਮ ਕਰਦੇ, ਤੇ ਈਵਨ ਦੈਨ ਵੀ ਤਾਂ ਤੁਸੀਂ ਕਮਿਸ਼ਨ ਹੀ ਹੈ ਨਾ, ਬਲਕਿ ਤੁਹਾਨੂੰ ਲਾਈਫ ਲੌਂਗ ਕਲਾਇੰਟ ਮਿਲ। ਸਲੋ ਐਂਡ ਸਟੈਡੀ ਵਿਨਸ ਦਾ ਰੇਸ। ਤੁਸੀਂ ਖਰਗੋਸ਼ ਬਣਨਾ ਕਿ ਕਛੂਆ ਬਣਨਾ ਤੇ ਨਹੀਂ। ਖਰਗੋਸ਼ ਮੈਂ ਬਹੁਤ ਆਏ ਦੇਖੇ ਜੀ, ਉਹ ਫਿਰ ਖਰਗੋਸ਼ ਵਾਂਗੂ ਹੀ ਉਹਦੇ ਡਿੱਗ ਜਾਂਦੇ, ਕੱਚੇ ਕੰਮ ਹੌਲੀ ਹੌਲੀ ਚੱਲਿਆ ਜਾਂਦਾ ਹੈ। ਇੱਕ ਹੋਰ ਕੁਐਸਚਨ ਹੈ ਜੀ ਮੇਰਾ, ਹਾਲਾਂਕਿ ਡਾਇਰੈਕਟਲੀ ਆਪਣਾ ਕੁਦਰਤੀ ਗੱਲ ਕਰਦੇ ਕਰਦੇ ਇੰਟੀਗ੍ਰਿਟੀ ਚੋਂ ਆਇਆ ਮੇਰੇ ਦਿਮਾਗ 'ਚ, ਜਿਵੇਂ ਰੀਅਲ ਸਟੇਟ ਹੈ ਜਿਹੜਾ ਇੱਕ ਨੋਬਲ ਪ੍ਰੋਫੈਸ਼ਨ ਹੈ, ਹਾਂਜੀ, ਤੇ ਨਹੀਂ ਯੂ ਡੀਲ ਵਿਦ ਮਨੀ, ਤਾਂ ਜਿਹੜਾ ਪ੍ਰੋਫੈਸ਼ਨਲਿਜ਼ਮ ਹੈ, ਜਿਵੇਂ ਆਪਣਾ ਅੱਜ ਕੱਲ ਸੋਸ਼ਲ ਮੀਡੀਆ ਦਾ ਟਾਈਮ ਹੈ, ਲੋਕ ਨੱਚ ਟੱਪ ਕੇ ਪ੍ਰਾਪਰਟੀਆਂ ਸੈੱਲ ਕਰਨ ਦੀ ਕੋਸ਼ਿਸ਼ ਕਰਦੇ ਹੈ, ਜਾਂ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰਦੇ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਤਾਂ ਵਿਕਰਮ ਜੀ ਸਿੱਧੀਆਂ ਤੇ ਆ ਗਏ। ਨਹੀਂ ਸਿੱਧੀ ਮੈਂ ਕੋਈ ਗੱਲ ਨਹੀਂ, ਮੈਂ ਤਾਂ ਵੈਸੇ ਗੱਲ ਕਰਦਾ, ਕੋਈ ਸਿੱਧੀ ਵਾਲੀ ਗੱਲ ਨਹੀਂ, ਉਹਦੇ ਚ ਕੋਈ ਸਿੱਧੀ ਵਾਲੀ ਗੱਲ ਨਹੀਂ। ਦੇਖੋ ਅਗੇਨ ਐਟ ਦੀ ਐਂਡ ਮੈਟਰ ਇਹ ਕਰਦਾ ਕਿ ਬੰਦੇ ਦੀ ਇੰਟੈਗ੍ਰਿਟੀ ਕੀ ਹੈ, ਠੀਕ ਹੈ ਜੀ। ਉਹ ਪਾਤ ਆ ਜਾਂਦਾ ਹੈ ਕਿ ਵੀ ਤੁਸੀਂ ਆਪਣੀ ਮਾਰਕੀਟਿੰਗ ਕੀ ਕਰ ਰਹੇ ਆ, ਕਿੱਦਾਂ ਕਰ ਰਹੇ ਆ, ਪਰ ਤੁਹਾਨੂੰ ਪਰ ਮਾਰਕੀਟਿੰਗ ਤਾਂ ਵਧੀਆ ਹੋ ਰਹੀ ਹੈ ਇਸ ਚ, ਨਹੀਂ ਮਾਰਕੀਟ ਹੋ ਰਹੀ, ਪਰ ਦੇ ਸਟਿਲ ਨੀਡ ਟੂ ਲੁੱਕ ਐਟ ਬੰਦੇ ਦੀ ਇੰਟੈਗ੍ਰਿਟੀ ਕੀ ਹੈ। ਸਭ ਤੋਂ ਵੱਡੀ ਚੀਜ਼ ਕੀ ਕਹੀ ਹੈ, ਇੰਟੈਗ੍ਰਿਟੀ। ਤੁਸੀਂ ਕਿਸੇ ਵੀ ਢੰਗ ਨਾਲ ਬੰਦੇ ਦੇ ਐਕਸਪੋਜ਼ਰ ਚ ਆਏ, ਕਿਸੇ ਵੀ ਢੰਗ ਨਾਲ ਬੰਦੇ ਦੇ ਕੰਟੈਕਟ ਚ ਆਏ, ਰਹੀ ਚਾਹੇ ਫਰੈਂਡਸ ਤਾਂ ਨਹੀਂ ਆਏ, ਫੈਮਿਲੀ ਤਾਂ ਨਹੀਂ ਆਏ, ਜਾਂ ਮਾਰਕੀਟਿੰਗ ਤਾਂ ਨਹੀਂ ਆਏ, ਸਭ ਤੋਂ ਪਹਿਲਾਂ ਇਹ ਵੇਖੋ, ਇਹ ਪਰਖੋ ਕਿ ਇੰਟੈਗ੍ਰਿਟੀ ਕੀ ਹੈ, ਰਾਈਟ। ਜੇ ਉਹ ਇੰਟੈਗ੍ਰਿਟੀ ਨਹੀਂ ਹੈ ਜਾਂ ਰੈਪੂਟੇਸ਼ਨ 'ਚ ਉਹ ਚੀਜ਼ ਨਹੀਂ ਹੈ, ਦੈਨ ਵਾਕ ਅਵੇ। ਨਹੀਂ, ਪਰ ਮੇਰਾ ਕੁਐਸਚਨ ਇੱਕੋ ਹੀ ਹੈ ਕਿ ਪ੍ਰੋਫੈਸ਼ਨਲੀ ਇਟਸ ਓਕੇ, ਮਤਲਬ ਜਸਟੀਫਿਕੇਬਲ ਹੈ ਕਿ ਵੀ ਠੀਕ ਹੈ ਕਿ ਦੁਨੀਆ ਬਦਲ ਰਹੀ ਹੈ, ਇਹ ਵੀ ਬਦਲਦੀ ਦੁਨੀਆ ਦਾ, ਬਦਲਦੇ ਬਿਜ਼ਨਸ ਦਾ ਇੱਕ ਅੰਗ ਹੈ। ਦੇਖੋ ਹਰੇਕ ਦਾ ਆਪਣਾ ਕੰਫਰਟ ਲੈਵਲ ਹੈ, ਹਰੇਕ ਬੰਦਾ ਇਹ ਚੀਜ਼ਾਂ ਕਰ ਵੀ ਨਹੀਂ ਸਕਦਾ, ਰਾਈਟ। ਕੁਝ ਕਰਦੇ ਆ, ਗੁੱਡ ਫॉर them, ਰਾਈਟ। ਅਗੇਨ ਜਿਹੜਾ ਪ੍ਰੋਫੈਸ਼ਨ ਹੈ ਉਹ ਇਟ ਰਿਕੁਆਇਰਸ ਕਿ ਤੁਸੀਂ ਇੱਕ ਪ੍ਰੋਫੈਸ਼ਨਲ ਕੰਡਕਟ ਕਰੋ, ਠੀਕ ਹੈ ਜੀ। ਜੇ ਤੁਸੀਂ ਮਾਰਕੀਟ ਵੀ ਕਰਨਾ, ਕੁਝ ਤੁਸੀਂ ਅੱਗੇ ਵੀ ਕਰਨਾ, ਆਈ ਵੁੱਡ ਸਟਿਲ ਸੇ ਮੇਨਟੇਨਿੰਗ ਪ੍ਰੋਫੈਸ਼ਨਲਿਜ਼ਮ ਇਜ਼ ਵੈਰੀ ਇੰਪੋਰਟੈਂਟ, ਕਿਉਂਕਿ ਐਟ ਦੀ ਐਂਡ ਜੇ ਤੁਸੀਂ ਉਹ ਚੀਜ਼ਾਂ ਕਰੋਗੇ ਤਾਂ ਤੁਸੀਂ ਕਰਾਊਡ ਵੀ ਉਹੋ ਜਿਹੀ ਅਟਰੈਕਟ ਕਰੋਗੇ, ਰਾਈਟ। ਸੋ ਉਹ ਚੀਜ਼ ਜਿਹੜੀ ਹੈ ਇਟ ਡਜ਼ਨਟ ਹੈਲਪ ਇਨ ਦਾ ਲੌਂਗ ਰਨ। ਤੁਸੀਂ ਸ਼ਾਰਟ ਟਰਮ ਉਹ ਫਿਰ ਅਗੇਨ ਖਰਗੋਸ਼ ਵਾਲੀ ਚੀਜ਼ ਹੈ ਕਿ ਛਲਾਂਗ ਮਾਰ ਲਓ, ਪਰ ਲੌਂਗ ਟਰਮ ਦੇ ਵਿੱਚ ਫਿਰ ਦੈਨ ਯੂ ਵਿਲ ਆਲਸੋ ਅਟਰੈਕਟ ਦੈਟ ਕਾਈਂਡ ਆਫ ਐਨਰਜੀ। ਚਲੋ ਰੀਅਲ ਸਟੇਟ ਵੱਲ ਦੁਬਾਰਾ ਮੁੜਦੇ ਹਾਂ ਆਪਾਂ, ਕਿਉਂਕਿ ਕਈਆਂ ਨੂੰ ਲੱਗਣਾ ਸ਼ਾਇਦ ਪੋਡਕਾਸਟ ਹੀ ਇਸ ਵਾਸਤੇ ਬਣਾਇਆ, ਜਦ ਕਿ ਤਾਂ ਗੱਲਾਂ ਚੋਂ ਗੱਲ ਚੱਲਦੇ ਕੁਦਰਤੀ ਗੱਲ ਚੱਲ ਪਈ। ਤੇ ਅਗਲਾ ਕੁਐਸਚਨ ਹੈ ਵੀ ਮਾਰਕੀਟ ਹੈ ਜਿਹੜੀ ਮੂਵ ਨਹੀਂ ਕਰ ਰਹੀ, ਮਤਲਬ ਕਹਿ ਲਈਏ ਮੈਂ ਤਕਰੀਬਨ ਮੈਨੂੰ ਵੀ ਹੁਣ ਮੋਰ ਦੈਨ 12 years ਹੋ ਗਏ ਕੈਨੇਡਾ 'ਚ, ਮੈਂ ਇਸ ਤਰ੍ਹਾਂ ਦੀ ਸਿਚੁਏਸ਼ਨ ਕਦੇ ਦੇਖੀ ਨਹੀਂ। ਤੁਹਾਡਾ 20 years ਦਾ ਕੀ ਐਕਸਪੀਰੀਅੰਸ ਹੈ, ਤੁਸੀਂ ਕਦੇ ਇਸ ਤਰ੍ਹਾਂ ਦੀ ਸਿਚੁਏਸ਼ਨ ਦੇਖੀ? ਬਹੁਤ ਵਧੀਆ ਦੇਖੀ। 2008 ਦੇ ਵਿੱਚ ਜਦੋਂ ਮਾਰਕੀਟ, ਜਦੋਂ ਐਕਚੁਅਲੀ ਸਹੀ ਮੈਨੇ ਤੇ US ਦਾ ਰਿਸੈਸ਼ਨ ਆਇਆ ਸੀ, ਤੇ ਇੱਥੇ ਵੀ ਆਪਣਾ ਕੈਨੇਡਾ 'ਚ ਵੀ ਉਹਦਾ ਇੰਪੈਕਟ ਪਿਆ ਸੀ। ਉਸ ਵੇਲੇ ਇਟ ਵਾਜ਼ ਅ ਵੈਰੀ ਟਫ ਟਾਈਮ, ਪਰ ਅਸੀਂ ਉਸ ਵੇਲੇ ਵੀ ਜਿਹੜੇ ਮੇਰੇ ਕਲਾਇੰਟ ਸੀ ਜਿਹੜੇ ਹੋਲਡ ਕਰ ਸਕਦੇ ਸੀ ਪ੍ਰਾਪਰਟੀਜ਼, ਮੈਂ ਕਾਫੀ ਫਾਈਨੈਂਸ਼ੀਅਲ ਲਾਸ ਲੈ ਕੇ ਵੀ ਮੈਂ ਉਹਨਾਂ ਨੂੰ ਇਹੀ ਗਾਈਡ ਕਰੀ ਗਿਆ ਕਿ ਅਜੇ ਨਾ ਵੇਚੋ, ਜੇ ਟਾਈਮ ਨਹੀਂ ਠੀਕ ਹੈ। ਸੋ ਬਟ ਉਹ ਵੀ ਟਾਈਮ ਨਿਕਲ ਕੇ ਨੈਕਸਟ ਈਅਰ ਹੀ ਜਿਹੜਾ ਹੈਗਾ ਉਹ ਰਿਵਾਈਵ ਹੋ ਗਿਆ ਸੀ। ਫਿਰ 16-17 ਦੇ ਵਿੱਚ ਜਦੋਂ ਬਹੁਤ ਮਾਰਕੀਟ ਹੀਟ ਅਪ ਹੋ ਗਈ ਸੀ, ਫੋਰਨ ਬਾਇਰਸ ਲੈ ਕੇ ਆਉਂਦਾ, ਟੈਕਸ ਲੈ ਕੇ ਆਉਂਦਾ, ਦੂਸਰੀ ਚੀਜ਼ਾਂ ਲੈ ਕੇ ਆਉਂਦੀਆਂ, ਉਹ ਏਰੀਆ ਬਲੌਕ ਕਰਤੇ, ਮਾਰਕੀਟ ਡਾਊਨ ਗਈ, ਇੰਟਰਸਟ ਰੇਟ ਥੱਲੇ। ਉਸ ਤੋਂ ਬਾਅਦ ਸਾਲ ਡੇਢ ਸਾਲ ਬਾਅਦ ਫਿਰ ਬਾਊਂਸ ਕੀਤੀ। ਇਹ ਤਾਂ ਚੱਲੀ ਜਾਣਾ, ਇਹ ਤਾਂ ਹੁਣ ਵੀ ਜਿਹੜਾ ਹੈ ਮਾਰਕੀਟ ਆਈ ਹੈ ਥੱਲੇ, ਫਿਰ ਆਣਾ। ਸੋ ਮਾਰਕੀਟ ਇਸ ਵੇਲੇ ਚੱਲ ਨਹੀਂ ਰਹੀ ਦਾ ਮਤਲਬ ਦੋ ਚੀਜ਼ਾਂ ਹੋ ਜਾਂਦੀਆਂ। ਚੱਲ ਰਹੀ ਦਾ ਮਤਲਬ ਇਹ ਹੈ ਕਿ ਪ੍ਰਾਈਸ ਨਹੀਂ ਉੱਤੇ ਜਾ ਰਿਹਾ, ਇੱਕ ਇਹ ਨਹੀਂ ਚੱਲ ਰਹੀ। ਦੂਸਰਾ ਇਹ ਹੈ ਕਿ ਸੇਲਸ ਘੱਟ ਹੋ ਰਹੀ ਹੈ, ਠੀਕ ਹੈ। ਇਸ ਵੇਲੇ ਦੋਨੋਂ ਹੀ ਚੀਜ਼ਾਂ ਨੇ ਕਿ ਮਾਰਕੀਟ ਦੇ ਵਿੱਚ ਸੇਲਸ ਥੋੜੀ ਬਟ ਦੈਟ ਇਜ਼ ਫਾਈਨ, ਇਟ ਇਜ਼ ਟਾਈਮ ਹੈ, ਉਹ ਵੀ ਦਿਨ ਰਾਤ ਹੈ, ਉਹ ਵੀ ਨਿਕਲਦਾ ਹੈ। ਇਸ ਟਾਈਮ ਦੇ ਵਿੱਚ ਜਿਨ੍ਹਾਂ ਦੀ ਐਸੈਂਸ਼ੀਅਲ ਨੈਸੈਸਿਟੀ ਹੈ
ਉਹ ਆਪਣਾ ਬਿਜ਼ਨਸ ਕਰੂਗੇ। ਜਿਨ੍ਹਾਂ ਨੇ ਅੱਗੇ ਮੂਵ ਹੋਣਾ, ਜੌਬ ਦੀ ਨੀਡ ਹੈ, ਜਿਹੜੇ ਆਪਣੇ ਲਗਜ਼ਰੀ ਵਾਸਤੇ ਕਰ ਰਹੇ ਸੀ ਸਿਰਫ, ਮੇਬੀ ਦੇ ਵਿਲ ਹੋਲਡ ਬੈਕ ਕਿ ਨਹੀਂ ਇਹ ਰਾਈਟ ਟਾਈਮ ਨਹੀਂ ਹੈ, ਪਰ ਜਿਨ੍ਹਾਂ ਦੀ ਨੈਸੈਸਿਟੀ ਹੈ ਉਹਨਾਂ ਨੇ ਤਾਂ ਅਜੇ ਸਟੈਪਸ ਲੈਣੇ ਹੀ ਨੇ। ਸੋ ਉਹਨਾਂ ਦੇ ਲਈ ਜਿਹੜਾ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਵੀ ਡਿਸੀਜ਼ਨ ਲੈਣੇ ਪੈਣਗੇ। ਸੋ ਉਹਦੇ ਵਿੱਚ ਵੀ ਬਾਇਰਸ ਵਾਸਤੇ ਤਾਂ ਇਹ ਬਹੁਤ ਵਧੀਆ ਟਾਈਮ ਹੈ ਐਕਚੁਅਲੀ। ਬਾਇਰਸ ਲਈ ਤਾਂ ਖੈਰ ਕੋਈ ਕੰਸਰਨ ਹੀ ਨਹੀਂ ਹੈ, ਕਿਉਂਕਿ ਉਹ ਜਿਹੜੀ ਬਿਡਿੰਗ ਵਾਰ ਸੀ, ਦੂਸਰਾ ਸੀ ਤੁਸੀਂ ਕੋਈ ਇੰਸਪੈਕਸ਼ਨ ਨਹੀਂ ਸੀ ਕਰ ਸਕਦੇ। ਅਸੀਂ ਐਜ਼ ਅ ਰੀਅਲਟਰ ਬੜਾ ਫਰਸਟ੍ਰੇਟਡ ਸੀ ਕਿ ਅਸੀਂ ਆਪਣੀ ਜੌਬ ਨਹੀਂ ਕਰ ਪਾ ਰਹੇ, ਕਿਉਂਕਿ ਸਾਡੀ ਜੌਬ ਹੁੰਦੀ ਸੀ ਲੋਕਾਂ ਨੂੰ ਗਾਈਡ ਕਰਨਾ, ਉਹਨਾਂ ਨੂੰ ਸਾਰੀ ਚੀਜ਼ਾਂ ਤੋਂ ਵਾਰਨ ਕਰਨਾ। ਜਦੋਂ ਮਾਰਕੀਟ ਟੂ ਹੌਟ ਹੋ ਜਾਂਦੀ ਤੇ ਇਟ ਵਾਸ ਨਾਟ ਗੁੱਡ। So you don't have anything in your hand, just increase the price and get the property. ਹਾਂਜੀ, ਤੇ ਉਹ ਕਹਿੰਦੇ ਸੀ highest sold on the street. yes, yeah. So ਉਹ ਜਿਹੜਾ ਟਾਈਮ ਹੈ is over and ਅੱਗੇ ਜਿਹੜਾ ਹੈਗਾ ਕਿ ਉਹ ਕਦੋਂ ਆਉਂਦਾ ਵਾਪਸ we'll see as the things change. ਪਰ ਜਿੱਦਾਂ ਮੈਂ ਸੁਣਿਆ ਕਹਿੰਦੇ 2008-9 ਚ ਯੂਐਸ ਚ ਤਾਂ ਜਿਹੜਾ ਰਿਸੈਸ਼ਨ ਕਹਿ ਲੋ ਜਾਂ ਸਲੋ ਡਾਊਨ ਬਹੁਤ ਬੈਡਲੀ ਹਿੱਟ ਹੋਤਾ ਸੀ, ਪਰ ਕੈਨੇਡਾ ਚ ਕਹਿੰਦੇ ਉਸ ਟਾਈਮ ਕਿਉਂਕਿ ਮਿਸਟਰ ਹਾਰਪਰ ਸੀਗੇ ਪ੍ਰਾਈਮ ਮਿਨਿਸਟਰ, ਤੇ ਉਦੋਂ ਜਿਹੜੇ ਕੈਨੇਡਾ ਦੇ ਕਹਿੰਦੇ ਫਿਰ ਵੀ ਹਾਲਾਤ ਇੰਨੇ ਕੋਈ ਨਹੀਂ ਬੈਡ ਨਹੀਂ ਸੀਗੇ। ਮੈਨੂੰ ਯਾਦ ਹੈ ਅੱਜ ਦਾ ਜਿਹੜਾ ਟਾਈਮ ਹੈ ਕਹਿੰਦੇ ਜਿਵੇਂ ਨੰਬਰਸ ਵੀ ਸੁਣਨ ਚਾਹੁੰਦੇ ਵੀ 30 years ਚ ਸਭ ਤੋਂ ਲੋ ਇਸ ਵੇਲੇ ਰੀਅਲ ਸਟੇਟ ਦੇ ਨੰਬਰਸ ਹੈ ਜਿਹੜੇ ਉਹ ਚੱਲ ਰਹੇ ਹੈ, ਨੰਬਰ ਆਫ ਸੇਲਸ। ਹਾਂ, ਤੇ ਉਸ ਕਰਕੇ ਵੀ ਉਦੋਂ ਉਨੀ ਚੀਜ਼ ਨਹੀਂ ਹੈਗੀ ਸੀ, ਜਾਂ ਤਾਂ ਅੱਜ ਇਹ ਤਾਂ ਲੱਗ ਰਹੀ ਹੈ ਵੀ ਪਿੱਛੇ ਹੀਟ ਹੀ ਬੜੀ ਰਹੀ, ਉਸ ਕਰਕੇ ਇਹ ਚੀਜ਼ਾਂ ਲੱਗ ਰਹੀਆਂ। ਤਾਂ ਮਤਲਬ ਮੈਨੂੰ ਪਰਸਨਲੀ ਇਹ ਫੀਲ ਹੋ ਰਿਹਾ ਕਿਉਂਕਿ ਮੈਂ ਹਮੇਸ਼ਾ ਹੀ ਗਰੋਥ ਪੀਰੀਅਡ ਦੇਖਿਆ ਇੱਥੇ, ਫਸਟ ਟਾਈਮ ਮੈਂ ਇਹ ਸਲੋ ਪੀਰੀਅਡ ਦੇਖਿਆ। ਇਵਨ 2017 ਦੀ ਵੀ ਜਿਹੜੀ ਤੁਸੀਂ ਗੱਲ ਕਰਦੇ ਹੋ ਉਹ ਹਲਕਾ ਜਿਹਾ ਸਲੋ ਡਾਊਨ ਸੀਗਾ, ਦੈਟ ਵਾਸ ਨਾਟ ਦੈਟ ਮਚ। ਆਲਮੋਸਟ ਮਾਰਕੀਟ 20% ਡਿੱਗੀ ਸੀ ਉਹ ਵੀ। ਨਹੀਂ, ਪ੍ਰਾਈਸਿੰਗ ਵਾਈਜ਼ ਨਹੀਂ ਕਹਿ ਰਿਹਾ, ਨੰਬਰ ਆਫ ਸੇਲਸ ਇੰਨੀਆਂ ਨਹੀਂ ਘਟੀਆਂ। ਹੁਣ ਥੋੜਾ ਜਿਹਾ ਲੰਬਾ ਟਾਈਮ ਹੋ ਗਿਆ, 3 ਸਾਲ ਦਾ ਆਲਮੋਸਟ ਪੀਰੀਅਡ ਹੋ ਗਿਆ। ਬਹੁਤ ਜ਼ਿਆਦਾ। ਉਦੋਂ ਕੀ ਸੀ, ਉਦੋਂ ਤਕਰੀਬਨ 2-2.5 ਸਾਲ ਦਾ ਟਾਈਮ ਸੀਗਾ, ਤੇ ਉਹਨਾਂ ਕੁ ਆਉਣਾ ਵੀ ਚਾਹੀਦਾ। ਹੁਣ ਲੋਕਾਂ ਨੂੰ ਇਹ ਸੀ ਜੇ ਟ੍ਰੇਡ ਵਾਰ ਨਾ ਹੁੰਦੀ ਤਾਂ ਹੋ ਸਕਦਾ ਸਪਰਿੰਗ ਮਾਰਕੀਟ ਵਧੀਆ ਹੋਣੀ ਸੀ, ਜਿਵੇਂ ਕਿ ਸਾਰਾ ਡੇਟਾ ਦੱਸ ਰਹੇ ਸੀ। ਰੀਮੈਕਸ ਦੀ ਵੀ ਰਿਪੋਰਟ ਆਈ, ਰਾਇਲ ਲਿਪੇਜ ਦੀ ਵੀ ਰਿਪੋਰਟ ਆਈ, ਸਾਰੇ ਈਵਨ ਟ੍ਰੈਪ ਦੀ ਤੇ ਕਰੀਆ ਦੀ ਰਿਪੋਰਟ ਸੀ। ਇਹ ਸਾਰੇ ਕਹਿ ਰਹੇ ਸੀ ਕਿ ਵੀ 2025 ਜਿਹੜਾ ਆਪਣਾ ਸਪਰਿੰਗ ਮਾਰਕੀਟ ਹੈ ਦੈਟ ਵੁੱਡ ਬੀ ਗੁੱਡ, ਤੇ ਆਲਮੋਸਟ 5% ਤੋਂ ਲੈ ਕੇ 7% ਜਿਹੜੀ ਪ੍ਰਾਈਸ ਇਨਕਰੀਜ਼ ਹੈ 2025 ਚੋਂ ਦੇਖਣ ਨੂੰ ਮਿਲੂਗੀ। ਤੇ ਪਰ ਇਹ ਵੀ ਚਲੋ ਲੈਟ ਅਸ ਸੀ, ਦੇਖੋ ਮਾਰਕੀਟ ਨਾਲ ਹੀ ਚੱਲਣਾ ਪੈਣਾ ਤੁਹਾਨੂੰ, ਉਸ ਹਿਸਾਬ ਨਾਲ ਹੀ ਤੁਹਾਨੂੰ ਆਪਣੇ ਆਪ ਨੂੰ ਮੋਲਡ ਕਰਨ ਦੀ ਜ਼ਰੂਰਤ ਹੈਗੀ ਹੈ। ਤੇ ਡੈਫੀਨੇਟਲੀ ਅੱਜ ਬਾਇਰਸ ਵਾਸਤੇ ਓਪਰਚੁਨਿਟੀਜ਼ ਹੈਗੀਆਂ। ਸੈਲਰ ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਜਿਹਨੂੰ ਨਹੀਂ ਜ਼ਰੂਰਤ, ਸੈਲਰ ਕਿਉਂ ਵੇਚਦਾ ਕੋਈ ਬੰਦਾ, ਉਹ ਦੇਖਣਾ ਚਾਹੀਦਾ। ਜੇ ਤੁਸੀਂ ਹੋਲਡ ਕਰ ਸਕਦੇ ਹੋ, ਦਿਸ ਇਜ਼ ਨਾਟ ਦਾ ਮਾਰਕੀਟ ਟੂ ਸੈਲ। ਜੇ ਤੁਸੀਂ ਨਹੀਂ ਹੋਲਡ ਕਰ ਸਕਦੇ ਫਿਰ ਵੇਚਣਾ ਹੀ ਪੈਣਾ ਹੈ, ਜਿੰਨੀ ਜਲਦੀ ਵੇਚ ਲਓ ਉਨਾ ਚੰਗਾ ਹੈ। ਤੇ ਫਿਰ ਤੋਂ ਮਾਰਕੀਟ ਚੰਗੀ ਹੋਵੇ ਜਾਂ ਮਾੜੀ ਹੋਵੇ ਤੁਹਾਡਾ ਉੱਤੇ ਕੰਟਰੋਲ ਹੀ ਨਹੀਂ ਹੈਗਾ, ਤਾਂ ਤੁਹਾਨੂੰ ਆਪਣੀ ਸਿਚੁਏਸ਼ਨ ਦੇ ਮੁਤਾਬਕ ਹੈ ਜਿਹੜਾ ਉਹ ਚੱਲਣਾ ਪਊਗਾ। ਸਪਰਿੰਗ ਮਾਰਕੀਟ ਦੀ ਜਿਵੇਂ ਆਪਾਂ ਗੱਲ ਕਰਦੇ ਸੀ, ਨੰਬਰਸ ਆਏ ਸੀ ਵੀ ਸਪਰਿੰਗ ਮਾਰਕੀਟ ਵਧੀਆ ਹੋਊਗੀ, ਪਰ ਹਜੇ ਉਹ ਕੋਈ ਸਾਈਨ ਦਿਖੇ ਨਾ। ਤੁਹਾਨੂੰ ਕੀ ਲੱਗਦਾ ਹੈ ਕਿ ਡਿਸਕਸ ਕਰ ਲਿਆ ਟੈਕਨੀਕਲੀ ਇਸ ਵੇਲੇ ਤਾਂ ਇਟ ਇਜ਼ ਸਟਿਲ ਦ ਸੇਮ ਥਿੰਗ ਸਿਮਰੀ। ਪਰ ਮੈਂ ਅੱਜ ਹੁਣੇ ਆਪਣੇ ਪੋਡਕਾਸਟ ਤੋਂ ਪਹਿਲਾਂ ਹੀ ਦੇਖ ਰਿਹਾ ਸੀ ਨੰਬਰਸ, ਬਟ ਸਟਿਲ ਕਹਿੰਦੇ 3-3.5% ਦਾ ਜੰਪ ਮਾਰਕੀਟ ਚ ਆਉਣ ਦੇ ਚਾਂਸਸ ਹੈਗੇ ਆ, ਜੋ ਮੈਂ ਰਿਪੋਰਟਸ ਪੜ੍ਹ ਰਿਹਾ ਸੀ ਉਹਦੇ ਮੁਤਾਬਕ। ਤੁਹਾਡਾ ਇਹਦੇ ਤੇ ਕੀ ਇਨਟੇਕ ਹੈ? ਅਜੇ ਜਿਹੜਾ ਹੈਗਾ ਦੇਖੋ, ਉਹ ਤਾਂ ਵੈਸੇ ਹੀ ਜਦੋਂ ਸਪਰਿੰਗ ਦੇ ਵਿੱਚ ਤਾਂ ਵੈਸੇ ਹੀ ਥੋੜ੍ਹੀਆਂ ਸੇਲਸ ਜ਼ਿਆਦਾ ਹੁੰਦੀਆਂ ਨੇ, ਕਿਉਂਕਿ ਮਾਰਕੀਟ ਥੋੜ੍ਹੀ ਫੇਵਰੇਬਲ ਹੋ ਜਾਂਦੀ ਹੈ, ਬਾਇਰਸ ਬਾਹਰ ਆ ਜਾਂਦੇ, ਸੈਲਰਸ ਬਾਹਰ ਆ ਜਾਂਦੇ। ਪਰ ਅਜੇ ਜਿਹੜਾ ਟੈਰਿਫਸ ਦਾ ਜਿਹੜਾ ਪੂਰਾ ਫੀਅਰ ਹੈ ਉਹ ਅਜੇ ਉੱਥੇ ਕਰ ਰਿਹਾ, ਸੋ ਉਹ ਆਪਣਾ ਪਾਰਟ ਪਲੇ ਕਰੇਗਾ ਟੈਰਿਫਸ। ਪਰ ਇਹ ਹੈ ਕਿ ਜਿਹੜਾ ਵੈਸੇ ਹੀ ਵਿੰਟਰ ਤੋਂ ਸਮਰ ਦੇ ਵਿੱਚ ਜਾਂ ਵਿੰਟਰ ਤੋਂ ਜਿਹੜਾ ਸਪਰਿੰਗ ਦੇ ਵਿੱਚ ਮਾਰਕੀਟ ਤੋਂ ਉੱਤੇ ਜਾਂਦੇ। ਠੀਕ ਹੈ। ਤੇ ਜੇ ਅੱਜ ਜਿਹੜੇ ਬੰਦੇ ਨੇ ਵੀ ਕੋਈ ਸੈਲ ਕਰਨਾ ਹੈ ਤੇ ਉਹ ਆਪਣੀ ਪ੍ਰਾਪਰਟੀ ਦੇ ਟੌਪ ਡਾਲਰਸ ਲੈਣਾ ਚਾਹੁੰਦਾ ਹੈ, ਉਹਦੇ ਵਾਸਤੇ ਕੋਈ ਐਡਵਾਈਸ? ਹਾਂਜੀ, ਦੇਖੋ ਜਿਨ੍ਹਾਂ ਨੇ ਇਸ ਮਾਰਕੀਟ 'ਚ ਸੈਲ ਕਰਨਾ, ਉਹ ਉਹਨਾਂ ਵਾਸਤੇ ਬਹੁਤ ਕ੍ਰੂਸ਼ਲ ਹੈ ਕਿ ਉਹ ਆਪਣੀ ਪ੍ਰਾਪਰਟੀ ਨੂੰ ਕਿਸ ਹਿਸਾਬ ਨਾਲ ਪ੍ਰਪੇਅਰ ਕਰਨ ਔਰ ਕਿਸ ਹਿਸਾਬ ਨਾਲ ਪ੍ਰਾਈਸ ਕਰਨ। ਸੋ ਉਹਨਾਂ ਨੂੰ ਮਾਰਕੀਟ ਰਿਐਲਿਟੀ ਨੂੰ ਸਮਝਣਾ ਪੈਣਾ ਕਿ ਜੇ ਪਹਿਲਾਂ ਤਾਂ ਇਹ ਹੈ ਕਿ ਅਪਰੇਜ਼ਲ ਜਿਹੜਾ ਕਰਦਾ ਹੈ ਉਹ ਇਟ ਹੈਜ਼ ਟੂ ਬੀ ਟੋਟਲੀ ਰਾਈਟ ਬੇਸਡ ਔਨ ਦਾ ਫੈਕਟਸ, ਰਾਈਟ। ਸੋ ਉਹਦੇ ਵਿੱਚ ਨਾ ਤੇ ਸੈਲਰ ਨੇ ਖਰੀਦਣਾ ਹੈ ਤੇ ਨਾ ਉਹਦੇ ਰੀਅਲਟਰ ਨੇ ਖਰੀਦਣਾ ਹੈ, ਉਹ ਬਾਇਰ ਨੇ ਖਰੀਦਣਾ। ਸੋ ਬਾਇਰ ਦਾ ਡੇਟਾ ਸੋਲਡ ਪ੍ਰਾਪਰਟੀਜ਼ ਤੋਂ ਆਉਣਾ। ਸੋ ਆਪਣੀ ਓਪੀਨੀਅਨ ਬਣਾਉਣ ਤੋਂ ਪਹਿਲਾਂ ਪ੍ਰਾਈਸ ਤੋਂ ਇੱਕ ਅਨਬਾਇਸਡ ਅਪਰੇਜ਼ਲ ਲਓ। ਡੋਂਟ ਗਿਵ ਦੈਮ ਕਿ ਵੀ ਮੈਂ ਇਹ ਦੇਖ ਰਿਹਾ, ਮੈਂ ਇਹ ਪ੍ਰਾਈਸ ਦੇਖ ਰਿਹਾ, ਕਿਉਂਕਿ ਫਿਰ ਕਈ ਵਾਰੀ ਰੀਅਲਟਰ ਵੀ ਇਨਫਲੂਐਂਸ ਹੋ ਜਾਂਦੇ ਉਸ ਚੀਜ਼ ਤੋਂ ਕਿ ਵੀ ਜੇ ਤੁਸੀਂ ਕਿਸੇ ਨੂੰ ਕਹਤਾ ਜਿਵੇਂ ਮਿਲੀਅਨ ਚਾਹੁੰਦਾ ਤੇ ਉਹਨਾਂ ਦੀ ਨਿਗਾਹ 'ਚ ਪ੍ਰਾਪਰਟੀ 8.5 ਦੀ ਹੈ,
ਫਿਰ ਉਹ ਹੌਲੀ ਦੇ ਵਿਲ ਟਰਾਈ ਟੂ ਪੁਸ਼ ਇਟ 9 9:30 ਤੱਕ ਸ਼ਾਇਦ ਹੋ ਜਾਵੇ। ਸੋ ਤੁਸੀਂ ਆਪਣੀ ਐਜ਼ ਅ ਸੈਲਰ ਕਦੀ ਵੀ ਵੇਚਣਾ ਨਹੀਂ ਵੇਚਣਾ ਤੁਹਾਡੇ ਹੱਥ 'ਚ ਹੈ, ਪਰ ਜਿਹੜੀ ਮਾਰਕੀਟ ਅਪਰੇਜ਼ਲ ਜਿਹੜੀ ਵੈਲਿਊ ਉਹ ਤੁਹਾਡੇ ਹੱਥ 'ਚ ਨਹੀਂ ਹੈ। ਕਦੀ ਵੀ ਤੁਸੀਂ ਓਪੀਨੀਅਨ ਚਾਹੇ ਉੱਤੇ ਦੀ ਮਾਰਕੀਟ ਹੈ ਚਾਹੇ ਥੱਲੇ ਦੀ ਮਾਰਕੀਟ ਤੁਸੀਂ ਨਹੀਂ ਬਣਾ ਸਕਦੇ, ਰਾਈਟ। ਸੋ ਉਹਦੇ ਵਿੱਚ ਪਿਛਲੇ 3-4 ਮਹੀਨੇ ਦੀ ਜੋ ਸੇਲਸ ਹੈ ਉਹਦੇ ਮੁਤਾਬਕ ਪਹਿਲਾਂ ਇੱਕ ਅਨਬਾਇਸਡ ਓਪੀਨੀਅਨ ਲਓ। ਉਹ ਓਪੀਨੀਅਨ ਦੇ ਕੇ ਤੁਸੀਂ ਇਹ ਡਿਸਾਈਡ ਕਰ ਸਕਦੇ ਮੈਂ ਵੇਚਣਾ ਜਾਂ ਨਹੀਂ ਵੇਚਣਾ, ਪਰ ਮਾਰਕੀਟ ਨੇ ਉਹ ਤੋਂ ਉੱਤੇ ਨਹੀਂ ਜਾਣਾ, ਸਪੈਸ਼ਲੀ ਅੱਜ ਦੇ ਟਾਈਮ ਦੇ ਵਿੱਚ, ਰਾਈਟ। ਸੋ ਯੂ ਹੈਵ ਟੂ ਫਸਟ ਪ੍ਰਾਈਸ ਇਟ ਰਾਈਟ, ਦੈਟ ਇਜ਼ ਦ ਫਸਟ ਕੀ, ਠੀਕ ਹੈ। ਫਿਰ ਉਸ ਤੋਂ ਬਾਅਦ ਆ ਜਾਂਦਾ ਜਦੋਂ ਤੁਸੀਂ ਦੇਖਦੇ ਕਈ ਬੰਦੇ ਫਿਕਸਰ ਅਪਰ ਕਰਦੇ ਆ, ਉਹ ਸਿਰਫ ਇੱਕ ਰਨ ਡਾਊਨ ਪ੍ਰਾਪਰਟੀ ਲੈ ਕੇ ਉਹਨੂੰ ਇੰਪਰੂਵ ਕਰਕੇ ਮੱਚ ਹਾਇਰ ਪ੍ਰਾਈਸ ਤੇ ਵੇਚਦੇ ਆ। ਸੋ ਉਦੋਂ ਤੁਸੀਂ ਓਨਰ ਦਾ ਹੈਟ ਲਾ ਕੇ ਤੇ ਇਨਵੈਸਟਰ ਦਾ ਹੈਟ ਪਾ ਲਓ। ਉਦੋਂ ਤੁਸੀਂ ਉਹ ਚੀਜ਼ਾਂ ਫਿਕਸ ਕਰ ਲਓ ਜਿਹੜੀ ਬਹੁਤ ਹੀ ਜ਼ਿਆਦਾ ਕਾਸਟ ਨਹੀਂ ਕਰਦੀਆਂ, ਪਰ ਐਟ ਲੀਸਟ ਤੁਸੀਂ ਘਰ ਨੂੰ ਇੱਕ ਨੈਕਸਟ ਲੈਵਲ ਤੱਕ ਉਹਨੂੰ ਤਿਆਰ ਕਰਨਾ। ਸੋ ਉਹਦੇ ਵਿੱਚ ਸਭ ਤੋਂ ਵੱਡਾ ਸਰਫੇਸ ਏਰੀਆ ਜਿਹੜਾ ਹੈ ਵਾਲਸ ਹੈ, ਤੁਸੀਂ ਉਹਨਾਂ ਨੂੰ ਪੇਂਟ ਕਰ ਲਿਆ, ਰਾਈਟ, ਸੀਲਿੰਗ ਪੇਂਟ ਕਰ ਲਈ, ਫਲੋਰਸ ਫਿਕਸ ਕਰ ਲਏ, ਤੁਹਾਡਾ ਆਲਮੋਸਟ 80% ਵਿਜ਼ੀਬਲ ਏਰੀਆ ਉਹਦੇ ਨਾਲ ਅਪਡੇਟ ਹੋ ਗਿਆ। ਬਾਕੀ ਤੁਸੀਂ ਇੰਪਰੂਵਮੈਂਟ ਦੇ ਨਾਲੋਂ ਫਿਕਸਿੰਗ ਜ਼ਰੂਰੀ ਪਹਿਲਾਂ। ਸੋ ਵੀ ਆਰ ਨਾਟ ਸੇਇੰਗ ਕਿ ਤੁਸੀਂ ਨਵੀਂ ਕਿਚਨ ਪਾਓ, ਪਰ ਜਿਹੜੀ ਕਿਚਨ ਹੈਗੀ ਜੇ ਉਹਦੇ ਕੋਈ ਚੀਜ਼ਾਂ ਵਿੰਗੀਆਂ ਨੇ, ਕੋਈ ਫਿਕਸ ਕਰਨ ਵਾਲੀਆਂ ਨੇ, ਤੁਹਾਡੀ ਪ੍ਰੋਪਰਟੀ ਐਟ ਲੀਸਟ ਦ ਵੈਰੀ ਫਸਟ ਥਿੰਗ ਇਜ਼ ਇਟ ਸ਼ੁੱਡ ਬੀ ਵਰਕਿੰਗ ਇਨ ਅ ਟੌਪ ਕੰਡੀਸ਼ਨ, ਐਵਰੀਥਿੰਗ, ਜੋ ਵੀ ਚੀਜ਼ ਪਲੰਬਿੰਗ, ਇਲੈਕਟ੍ਰੀਕਲ, ਐਵਰੀਥਿੰਗ, ਰਾਈਟ। ਪਹਿਲਾਂ ਤਾਂ ਉਹ ਫਿਕਸ ਹੋਇਆ ਹੋਣਾ ਚਾਹੀਦਾ। ਫਿਰ ਤੁਸੀਂ ਜੇ ਤੁਹਾਡੇ ਕੋਲ ਐਨਰਜੀ ਹੈ ਤੇ ਮਨੀ ਹੈ ਕਿ ਤੁਸੀਂ ਉਹਨੂੰ ਇਨਹੈਂਸ ਕਰ ਸਕਦੇ ਆ ਤਾਂ ਹੋਰ ਬੈਟਰ, ਰਾਈਟ। ਦੈਨ ਯੂ ਆਰ ਗੈਟਿੰਗ ਇਨਟੂ ਦ ਫਿਕਸਰ ਅਪਰ ਮੋਡ ਕਿ ਤੁਸੀਂ ਉਹਨੂੰ ਹੋਰ ਇੰਪਰੂਵ ਕਰਕੇ ਤੁਸੀਂ ਉਹਨੂੰ ਹਾਇਰ ਵੈਲਿਊ ਦੇ ਉੱਤੇ ਲਿਜਾ ਰਹੇ ਆ। ਉਹਦੇ ਨਾਲ ਇੱਕ ਤਾਂ ਤੁਹਾਨੂੰ ਹਾਈਐਸਟ ਪ੍ਰਾਈਸ ਜਿਹੜਾ ਆਣਾ ਉਹ ਤਾਂ ਆਣਾ ਹੀ ਹੈ, ਔਨ ਟੌਪ ਆਫ ਦੈਟ ਉਹਦੇ ਸੈਲ ਹੋਣ ਦੇ ਵੀ ਚਾਂਸ ਜ਼ਿਆਦਾ ਹੋ। ਸੈਕਿੰਡ ਬਾਇਰ ਦੇ ਵੀ ਉਹ ਚੀਜ਼ ਹੈ ਜਿਹੜੀ ਉਹ ਫੇਵਰ 'ਚ ਹੈ। ਕਿਉਂ ਫੇਵਰ 'ਚ? ਅੱਜ ਮੰਨ ਕੇ ਚੱਲੋ ਤੁਸੀਂ ਐਕਸ ਅਮਾਊਂਟ ਆਫ ਮਨੀ ਕੋਈ ਵੀ ਸਪੈਂਡ ਕਰਤੀ ਪ੍ਰੋਪਰਟੀ ਨੂੰ ਇੰਪਰੂਵ ਕਰਨ ਤੇ, ਠੀਕ ਹੈ, ਜਿਹੜਾ ਬਾਇਰ ਨੇ ਬਾਏ ਕਰਨੀ ਆ ਉਹਦੀ ਉਹ ਦੈਟ ਬਿਕਮ ਪਾਰਟ ਆਫ ਦ ਮਾਰਗੇਜ। ਅਦਰਵਾਈਜ਼ ਉਹ ਬਾਇਰ ਨੂੰ ਲੈ ਕੇ ਉਹਨੂੰ ਪੈਸਾ ਕੱਲ ਸਪੈਂਡ ਕਰਨਾ ਪਊਗਾ, ਤਾਂ ਬਾਇਰ ਦੇ ਵੀ ਫੇਵਰ 'ਚ ਹੈਗੀ ਆ ਉਹ 100%। ਪਰ ਇੱਕ ਕੁਐਸਚਨ ਮੇਰਾ ਤੁਹਾਡੇ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਵੀ ਪ੍ਰਾਈਸ ਰਾਈਟ ਪ੍ਰਾਈਸ ਤੇ ਲਾਉਣਾ ਚਾਹੀਦਾ, ਫਿਰ ਤੁਸੀਂ ਕਹੋਗੇ ਵੀ ਸਿੱਧੀਆਂ ਤੇ ਆ ਗਏ ਤੁਸੀਂ। ਤਾਂ ਕਈ ਰੀਅਲਟਰ ਇਹੋ ਜਿਹੇ ਹੈਗੇ ਆ ਵੀ ਸੈਲਰ ਕਹਿੰਦਾ ਜੀ ਪ੍ਰੋਪਰਟੀ ਹੈਗੀ ਹੈ ਫਾਰ ਐਗਜ਼ਾਮਪਲ 900,000 ਦੀ, ਸੈਲਰ ਦੀ ਐਕਸਪੈਕਟੇਸ਼ਨ ਹੈ ਮੈਂ ਮਿਲੀਅਨ ਦੀ ਵੇਚਣੀ, ਉਹ ਲਿਸਟਿੰਗ ਮਿਲੀਅਨ ਤੇ ਲੈ ਲੈਂਦੇ ਆ ਵੀ ਦੇ ਉਹਨਾਂ ਨੇ ਕਹਿੰਦਾ ਵੀ ਲਿਸਟਿੰਗ ਨਾ ਨਿਕਲ ਜੇ ਸਾਡਾ ਮਿਲੀਅਨ ਤੇ ਲੈ ਕੇ। ਹੁਣ ਸੈਲਰ ਹੈ ਜਿਹੜਾ ਉਹਦੇ ਨਾਲ ਸਟਕ ਹੋ ਗਿਆ, ਫਿਰ ਉਹਨੂੰ ਕਹਿਣਗੇ ਜੀ ਮਿਲੀਅਨ ਦੀ ਤਾਂ ਨਹੀਂ ਵਿਕਣੀ, 9.5 ਤੇ ਆ ਗਈ, 9.5 ਤੋਂ ਫਿਰ 9 ਤੇ ਆ ਗਈ। ਮਤਲਬ ਇਸ ਤਰ੍ਹਾਂ ਦੀ ਵੀ ਅਪਰੋਚ ਹੁੰਦੀ ਹੈ ਵੀ ਆਪਾਂ ਜਿਹੜੇ ਪ੍ਰਾਈਸ ਤੇ ਵੀ ਲਿਸਟਿੰਗ ਮਿਲਦੀ ਹੈ ਲੈ ਲਓ। ਉਦੋਂ ਬਾਅਦ ਸੈਲਰ ਸਿਚੁਏਸ਼ਨ 'ਚ ਫਸਿਆ, ਉਸ ਹਿਸਾਬ ਨਾਲ ਆਪਾਂ ਸਿਚੁਏਸ਼ਨ ਨੂੰ ਐਕਸਪਲੋਇਟ ਕਰੀਏ। ਇਸ ਬਾਰੇ ਤੁਹਾਡੀ ਕੀ ਰਾਏ ਹੈ? ਦੇਖੋ ਇਹਦੇ ਵਿੱਚ ਇਹਨੂੰ ਅਸੀਂ ਦੋ ਐਂਗਲਾਂ ਨਾਲ ਦੇਖ ਸਕਦੇ। ਪਹਿਲੀ ਗੱਲ, ਕੀ ਉਸ ਰੀਅਲਟਰ ਨੇ ਉਹਨਾਂ ਨੂੰ ਪਹਿਲਾਂ ਰਾਈਟ ਓਪੀਨੀਅਨ ਦਿੱਤੀ ਕਿ ਨਹੀਂ, ਕਿ ਉਹ ਸਿੱਧਾ ਸਿਰਫ ਜਾ ਕੇ ਪੁੱਛਿਆ ਤੁਸੀਂ ਕਿੰਨੇ ਦਾ ਲਾਉਣਾ, ਠੀਕ ਹੈ। ਸੋ ਜੇ ਉਹ ਸਿਚੁਏਸ਼ਨ ਵਿੱਚ ਪਹਿਲਾਂ ਉਹਨੂੰ ਜਾ ਕੇ ਥੋਰੋ ਐਨਾਲਿਸਿਸ ਕਰਕੇ, ਮੈਂ ਅੱਜ ਵੀ ਜਿਹੜਾ CMA ਲੈ ਕੇ ਜਾਂਦਾ ਉਹ 10 ਪ੍ਰੋਪਰਟੀਜ਼ ਦਾ ਕੰਪੈਰੀਜ਼ਨ, ਇੱਕ ਅਪਗ੍ਰੇਡ ਦਾ ਕੰਪੈਰੀਜ਼ਨ ਕੱਢ ਕੇ ਅਸੀਂ CMA ਕਰਕੇ ਲੈ ਕੇ ਜਾਣਾ। ਜੇ ਮੈਂ ਆਪਣੀ ਓਪੀਨੀਅਨ ਦੇ ਰਿਹਾ, ਠੀਕ ਹੈ ਜੀ, ਔਰ ਸੈਲਰ ਉਹ ਤਾਂ ਐਗਰੀ ਨਹੀਂ ਕਰਦਾ, ਮੇਰੇ ਕੋਲ ਦੋ ਚੋਇਸਿਸ ਆ, ਈਦਰ ਵਾਕ ਅਵੇ ਜਾਂ ਮੈਂ ਜੇ ਉਹਨੂੰ ਲਿਸਟ ਕਰਦਾ, ਠੀਕ ਹੈ ਜੀ। ਪਰ ਇਸ ਕੇਸ ਦੇ ਵਿੱਚ ਫਿਰ ਤੁਸੀਂ ਐਡਵਾਂਟੇਜ ਨਹੀਂ ਲੈ ਰਹੇ ਸੈਲਰ ਦੀ, ਕਿ ਜੇ ਸੈਲਰ ਹਾਇਰ ਪ੍ਰਾਈਸ ਤੇ ਲਾ ਰਿਹਾ, ਸੈਲਰ ਹਾਇਰ ਤੇ ਲਾ ਰਿਹਾ, ਦੈਨ ਯੂ ਬ੍ਰਿੰਗ ਹਿਮ ਬੈਕ ਟੂ ਦ ਓਰੀਜਨਲ ਪ੍ਰਾਈਸ, ਦੈਨ ਯੂ ਆਰ ਨਾਟ ਡੂਇੰਗ ਐਨੀਥਿੰਗ ਰੋਂਗ। ਨਾ ਹੀ ਤੁਹਾਡਾ ਕਿ ਤੁਸੀਂ ਉਹਦੀ ਐਡਵਾਂਟੇਜ ਲੈ ਰਹੇ ਹੋ। ਐਡਵਾਂਟੇਜ ਤੁਸੀਂ ਤਾਂ ਲੈ ਰਹੇ ਹੋ ਕਿ ਜੇ ਤੁਸੀਂ ਆਪਣਾ ਕੋਈ ਹੋਮਵਰਕ ਨਹੀਂ ਕੀਤਾ, ਤੁਸੀਂ ਅਗਲੇ ਨੂੰ ਓਨੈਸਟ ਓਪੀਨੀਅਨ ਨਹੀਂ ਦਿੱਤੀ, ਤੇ ਤੁਸੀਂ ਗਏ ਅਗਲੇ ਨੇ ਜੋ ਕਿਹਾ ਲਾ ਲਿਆ, ਉਸ ਤੋਂ ਬਾਅਦ ਕਿਹਾ ਕੋਈ ਗੱਲ ਨਹੀਂ ਹੁਣ ਥੱਲੇ ਲਿਆਈ ਜਾਵਾਂਗੇ। ਨੋ, ਦੈਟ ਇਜ਼ ਰੋਂਗ। ਸੋ ਹਰ ਰਿਲੇਸ਼ਨ ਦਾ ਪਹਿਲਾ ਸਟੈਪ ਓਨੈਸਟੀ ਦੀ ਨੀਂਹ 'ਚ ਹੋਣਾ ਚਾਹੀਦਾ, ਔਰ ਓਨੈਸਟੀ ਦੀ ਨੀਂਹ ਇਹ ਹੈ ਕਿ ਤੁਸੀਂ ਆਪਣਾ ਥੋਰੋ ਐਨਾਲਿਸਿਸ ਕਰਕੇ ਅਗਲੇ ਨੂੰ ਓਨੈਸਟ ਓਪੀਨੀਅਨ ਦਿਓ। ਅਗਲੇ ਅਫੈਂਡ ਹੋ ਸਕਦੇ ਆ, ਨਹੀਂ ਹੋ ਸਕਦੇ, ਉਹਨਾਂ ਤੋਂ ਹੈ। ਤੁਸੀਂ ਯੂ ਕੈਨ ਐਕਸਕਿਊਜ਼ ਯੋਰਸੈਲਫ ਕਿ ਯੂ ਆਰ ਜਸਟ ਡੂਇੰਗ ਯੋਰ ਪ੍ਰੋਫੈਸ਼ਨਲ ਡਿਊਟੀ ਟੂ ਗਿਵ them the right price। ਉਸ ਤੋਂ ਬਾਅਦ ਇਫ ਦੇ ਸੇ ਕਿ ਤੁਸੀਂ ਲਾਣਾ ਇਹਨੂੰ ਹਾਇਰ ਪ੍ਰਾਈਸ ਤੇ ਲਾਣਾ, ਫਿਰ ਤੁਹਾਡੀ ਆਪਸ਼ਨ ਨੂੰ ਤੁਸੀਂ ਲਾਣਾ ਕਿ ਨਹੀਂ ਲਾਣਾ। ਉਹ ਹਰ ਇੱਕ ਬੰਦਾ ਕਿਸ ਸਟੇਜ ਤੇ ਹੈ, ਕਿੱਦਾਂ ਹੈ, ਉਹਦਾ ਕੀ ਸਿਸਟਮ ਹੈ, ਹੀ ਕੈਨ ਥਿੰਕ ਅਬਾਊਟ ਦੈਟ। ਚਲੋ ਹੁਣ ਆਪਾਂ ਕੈਨੇਡਾ ਦੀ ਰੀਅਲ estate ਦੀਆਂ ਤਾਂ ਬਹੁਤ ਕਰ ਲਈਆਂ ਗੱਲਾਂ, ਤੇ ਇਸ ਵੇਲੇ ਕੀ ਕੈਨੇਡਾ ਤੋਂ ਬਾਹਰ ਵੀ ਕਿਸੇ ਜਗ੍ਹਾ ਤੇ ਓਪਰਚੁਨਿਟੀਜ਼ ਹੈਗੀਆਂ
ਕਿਉਂਕਿ ਦੇਖੋ ਜਿਹੜੇ ਇਨਵੈਸਟਰਸ ਹੈਗੇ ਆ, ਪੈਸਾ ਤਾਂ ਉਹਨਾਂ ਕੋਲ ਹੈਗਾ, ਤੇ ਇਨਵੈਸਟਰਸ ਆਲਵੇਜ਼ ਲੁੱਕ ਫॉर ਓਪਰਚੁਨਿਟੀਜ਼, ਕਿਉਂਕਿ ਇਨਵੈਸਟਰਸ ਦਾ ਕੰਮ ਹੀ ਇਹੀ ਹੁੰਦਾ ਵੀ ਅਸੀਂ ਤਾਂ ਮਨੀ ਗਰੋ ਕਰਨੀ ਹੈ, ਰਾਈਟ। ਤੇ ਤੁਹਾਨੂੰ ਲੱਗਦਾ ਹੈ ਕਿ ਕੈਨੇਡਾ, ਕਿਉਂਕਿ ਮੇਰੇ ਕੋਲ ਵੀ ਬਹੁਤ ਸਾਰੀਆਂ ਈਮੇਲਸ ਆਉਂਦੀਆਂ, ਕਦੇ ਮੈਕਸੀਕੋ ਦੀਆਂ ਵੀ ਆਉਂਦੀਆਂ, ਡੋਮਿਨਿਕਨ ਦੀਆਂ ਵੀ ਆਉਂਦੀਆਂ, ਚਲੋ ਦੁਬਈ ਤਾਂ ਆਪਾਂ ਆਪ ਖੁਦ ਹੀ ਕੰਮ ਕਰ ਰਹੇ ਹਾਂ, ਦੁਬਈ ਹੋ ਗਿਆ, ਫਿਰ ਇੰਡੀਆ ਵੀ ਪਹਿਲਾਂ ਕਦੇ ਮਤਲਬ ਉਹਨਾਂ ਸੀ, ਚਲੋ ਕੈਲਗਰੀ ਤਾਂ ਕੈਨੇਡਾ 'ਚ ਹੀ ਹੈ, ਤਾਂ ਮਤਲਬ ਕਹਿਣ ਦਾ ਮਤਲਬ ਆਊਟਸਾਈਡ ਆਫ ਕੈਨੇਡਾ ਜੇ ਆਪਾਂ ਗੱਲ ਕਰੀਏ, ਕਿੱਥੇ ਅਪਰਚੁਨਿਟੀਜ਼ ਹੈਗੀਆਂ, ਚਾਹੇ ਉਹ ਰੀਅਲ ਐਸਟੇਟ ਦੀਆਂ ਜਾਂ ਕਿਸੇ ਕਿਸਮ ਦੀ ਹੋਰ ਇਨਵੈਸਟਮੈਂਟ ਦੀਆਂ ਅਪਰਚੁਨਿਟੀਜ਼, ਕੋਈ ਰਿਟਾਇਰਮੈਂਟ ਇਨਕਮ। ਮਤਲਬ ਹੁਣ ਤਾਂ ਇਹ ਹੋ ਗਿਆ ਵੀ 3 ਸਾਲ ਹੋ ਗਏ, ਚੀਜ਼ਾਂ ਸਲੋ ਡਾਊਨ ਹੈ, ਤੇ ਐਂ ਲੱਗਦਾ ਯਾਰ ਵੀ ਪੈਸਾ ਬਣਾਈਏ ਕਿਤੋਂ, ਕਿ ਇੰਨੀ ਦੇਰ ਤਾਂ ਕਹਿ ਲਈ ਹਾਂ ਵੀ ਸਟੈਗਨੇਸ਼ਨ ਚੰਗੀ ਨਹੀਂ ਲੱਗਦੀ ਕਿਸੇ ਵੀ ਬੰਦੇ ਨੂੰ, ਜਿਹੜਾ ਬੰਦਾ ਥਿੰਕ ਅਬਾਊਟ ਮਨੀ। ਦੇਖੋ ਐਜ਼ ਅ ਇਨਵੈਸਟਰ ਯੂ ਵਾਂਟ ਟੂ ਮੇਕ ਮਨੀ, ਉਹਦੇ ਵਿੱਚ ਕੀ ਹੈ, ਵੈਸੇ ਤਾਂ ਇਨਵੈਸਟਰ ਵਾਸਤੇ ਤਾਂ ਮਾਰਕੀਟ ਹੈ ਹੀ ਬਹੁਤ ਵਧੀਆ ਕਿ ਇਹਦੇ ਵਿੱਚ ਤੁਸੀਂ ਖਰੀਦ ਸਕਦੇ ਆ, ਪਰ ਇਹ ਹੈ ਕਿ ਉਹ ਉੱਠੇਗੀ ਕਿੰਨੀ ਦੇਰ 'ਚ, ਦੈਟ ਕੁਡ ਟੇਕ ਟਾਈਮ, ਸੋ ਦੈਟ ਮੇ ਬੀ ਡਿਸਕਰੇਜਿੰਗ, ਠੀਕ ਹੈ। ਸੋ ਕੈਨੇਡਾ ਤੇ ਵੀ ਪੁੱਟ ਇਟ ਐਟ ਦੈਟ। ਉਸ ਤੋਂ ਬਾਅਦ ਜੇ ਤੁਹਾਡੇ ਕੋਲ 2 ਆਪਸ਼ਨਸ ਹੈ, ਤੁਸੀਂ ਯੰਗ ਇਨਵੈਸਟਰ ਹੋ ਕਿ ਤੁਸੀਂ ਮੋਰ 50+ ਰਿਟਾਇਰਮੈਂਟ ਆਪਸ਼ਨ ਵੀ ਦੇਖ ਰਹੇ ਹੋ। ਜੋ ਬੰਦੇ ਆਪਣਾ ਰਿਟਾਇਰਮੈਂਟ ਪੋਰਟਫੋਲੀਓ ਬਣਾਉਣਾ ਚਾਹੁੰਦੇ ਆ, ਆਈ ਥਿੰਕ 40-45 ਤੋਂ ਬਾਅਦ ਇਹ ਥਾਟ ਪ੍ਰੋਸੈਸ ਬਣ ਜਾਣਾ ਚਾਹੀਦਾ ਹੈ ਕਿ ਮੇਰੀ ਲਾਈਫ ਦੀ ਨੀਡ ਕੀ ਹੈ, $10,000 ਮਹੀਨੇ ਦੀ ਹੈ, 5,000 ਹੈ, ਜਾਂ 15, ਜੋ ਵੀ ਹੈ, ਉਹ ਤੁਹਾਨੂੰ ਉਹਦੇ ਤੇ ਪੈਸਿਵ ਇਨਕਮ ਤੇ ਕੰਮ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ, ਠੀਕ ਹੈ ਜੀ। ਮੈਂ ਇੱਕ ਜਿਹੜਾ ਫਾਰਮੂਲਾ ਇੱਕ ਨਵਾਂ ਜਿੱਤੇ ਮੈਂ ਕੰਮ ਕਰਦਾ, ਉਹ ਇਹ ਹੈ ਕਿ ਐਵਰੀ $100,000 ਤੇ ਮੈਨੂੰ ਕਿੰਨਾ ਰੈਂਟ ਆਉਂਦਾ। ਸੋ ਉਹ ਇੱਕ ਪੈਰਾਮੀਟਰ ਲੈ ਕੇ ਮੈਂ US ਦੀ ਮਾਰਕੀਟਸ ਨੂੰ ਵੀ ਐਨਾਲਾਈਜ਼ ਕਰ ਰਿਹਾ, ਆਪਣਾ ਸਾਊਥ ਅਮਰੀਕਨ ਮਾਰਕੀਟਸ ਨੂੰ ਦੇਖ ਰਹੇ ਹਾਂ, ਦੁਬਈ ਦੀ ਮਾਰਕੀਟ ਨੂੰ ਦੇਖ ਰਹੇ ਹਾਂ, ਇੰਡੀਆ ਨੂੰ ਵੀ ਅੱਗੇ ਦੇਖਾਂਗੇ। ਉਹਦੇ ਵਿੱਚ ਅੱਗੇ ਕਾਫੀ ਚੀਜ਼ਾਂ ਦੇ ਕੁਐਸਚਨ ਕੰਸਰਨਸ ਪਹਿਲਾਂ ਮਾਈਂਡ ਹੈਗੇ, ਦੈਨ ਵਿਲ ਸੀ ਕਿ ਉੱਥੇ ਜਾਣਾ ਨਹੀਂ ਜਾਣਾ। ਪਰ ਉਹਦੇ ਵਿੱਚ ਕੀ ਹੈ, ਸਪੈਸ਼ਲੀ ਜਿਹੜੇ ਆਪਾਂ ਪੰਜਾਬੀ ਦੀ ਗੱਲ ਕਰ ਰਹੇ ਤਾਂ ਇਮੀਗ੍ਰੈਂਟ ਕਮਿਊਨਿਟੀ ਆਪਣੇ ਜਿਹੜੇ ਕਲਾਇੰਟਸ ਨੇ, ਤੇ ਉਹ ਸਾਰੇ ਜਿਹੜੇ ਨੇ ਜੇ ਇੰਡੀਆ ਜਾਣਾ ਤਾਂ ਉਹਨਾਂ ਕੋਲ ਕਾਫੀ ਕੋਈ ਆਪਸ਼ਨ ਹੈ ਕਿ ਸ਼ਾਇਦ ਰਿਟਾਇਰਮੈਂਟ ਅਸੀਂ ਇੰਡੀਆ 'ਚ ਕਰ ਲਈਏ, ਰਾਈਟ, ਕਿਉਂਕਿ ਉੱਥੇ ਸਾਨੂੰ ਇੱਥੇ ਅਸੀਂ ਪੈਸਾ ਆਪਣਾ ਅਰਨ ਕਰ ਲਿਆ, ਉੱਥੇ ਕਾਸਟ ਆਫ ਲਿਵਿੰਗ ਘੱਟ ਹੈ। ਸੋ ਇੱਕ ਤਾਂ ਉਹ ਹੈ। ਦੂਸਰਾ, ਮੈਂ ਕਈ ਬੰਦੇ ਦਾ ਇਹ ਵੀ ਮਾਈਂਡਸੈਟ ਦੇਖਿਆ ਕਿ ਜੋ ਫਾਈਨੈਂਸ਼ਲੀ ਜ਼ਿਆਦਾ ਵੈਲ ਆਫ ਹੈਗੇ, ਉਹ ਚਾਹੁੰਦੇ ਕਿ ਅਸੀਂ ਦੁਬਈ ਦੇਖ ਲਈਏ ਕਿ ਇੰਡੀਆ ਦੇ ਕੋਲ ਆ ਗਏ, ਰਾਈਟ, 2-3 ਘੰਟੇ ਦੀ ਉੱਥੋਂ ਫਲਾਈਟ ਰਹੇਗੀ, ਵੈਦਰ ਜਿਹੜਾ ਹੈਗਾ ਉਹ ਏਅਰ ਕੰਡੀਸ਼ਨ ਹੈ, ਪਰ ਸਮਰ ਹੈ, ਤੁਸੀਂ ਇੱਥੇ ਦੀ ਵਿੰਟਰ ਉੱਥੇ ਕੱਟ ਸਕਦੇ ਹੋ। ਸੋ ਕਈ ਮੇਰੇ ਕਲਾਇੰਟਸ ਜਿਹੜੇ ਨੇ ਉਹਨਾਂ ਨੇ ਇਹ ਅਗੇਨ ਸਾਨੂੰ ਅੱਧੀਆਂ ਚੀਜ਼ਾਂ ਕਲਾਇੰਟਸ ਗਾਈਡ ਕਰਦੇ, ਜਦੋਂ ਉਹਨਾਂ ਦੇ ਕੀ ਡਿਸੀਜ਼ਨਸ ਬਣੇ, ਉਹਨਾਂ ਨੇ ਇਹ ਕਿਹਾ ਕਿ ਅਸੀਂ ਇੰਡੀਆ ਦੇ ਬਜਾਏ ਅਸੀਂ ਇਹ ਸੋਚ ਰਹੇ ਸੀ ਕਿ ਦੁਬਈ ਇਜ਼ ਅ ਬੈਟਰ ਆਪਸ਼ਨ, ਕਿ ਉਹ ਸਾਰੀ ਵੈਸਟਰਨ ਸਿਸਟਮ, ਉਹ ਤੁਹਾਨੂੰ ਸੇਫਟੀ ਸਿਕਿਉਰਿਟੀ ਐਵਰੀਥਿੰਗ ਹੈ, ਐਂਡ ਯੂ ਆਰ ਕਲੋਜ਼ ਟੂ ਇੰਡੀਆ। ਸੋ ਉਹ ਆ ਜਾਂਦੀ ਇੱਕ ਰਿਟਾਇਰਮੈਂਟ ਆਪਸ਼ਨ। ਦੂਸਰਾ ਉਹ ਹੈਗਾ ਕਿ ਜੇ ਤੁਸੀਂ ਆਪ ਵੀ ਜਾ ਕੇ ਰਹਿਣਾ, ਜੇ ਨਹੀਂ ਵੀ ਰਹਿਣਾ, ਤੁਸੀਂ ਆਲਰੇਡੀ ਆਪਣਾ ਪ੍ਰੋਫਾਈਲ ਬਣਾਉਣਾ ਸ਼ੁਰੂ ਕਰ ਦਿੰਦੇ ਆ ਕਿ ਜਿੱਥੇ ਤੁਹਾਨੂੰ ਹਾਇਰ ਰੈਂਟ ਰੇਸ਼ੋ ਆਉਂਦੀ ਹੈ, ਉਹ ਜਦੋਂ ਦੁਬਈ ਦੇ ਵਿੱਚ ਰੈਂਟ ਰੇਸ਼ੋ ਹਾਈ ਹੈ ਇੱਥੇ ਨਾਲੋਂ। ਇੱਦਾਂ ਹੀ ਮੈਂ US ਦੀ ਮਾਰਕੀਟਸ ਵਿੱਚ ਦੇਖ ਰਿਹਾ ਸੀ, ਓਹਾਇਓ ਨੂੰ ਜਾਂ ਦੂਸਰੇ ਨੂੰ, ਇੱਥੇ ਮੈਂ ਕੁਝ ਪ੍ਰੋਪਰਟੀਜ਼ ਦੇਖ ਰਿਹਾ ਸੀ ਜਿੱਥੇ ਰੈਂਟ ਰੇਸ਼ੋ ਅੱਛੀ ਮਿਲ ਰਹੀ ਸੀ। ਪਰ US ਬਾਰੇ ਮੇਰਾ ਇੱਕ ਕੁਐਸਚਨ ਹੈ, ਪਹਿਲਾਂ ਕਦੇ ਨਹੀਂ ਇਹ ਦਿਮਾਗ 'ਚ ਮਤਲਬ ਸਸਪੀਸ਼ਨ ਕਹਿ ਲਓ ਜਾਂ ਕਦੇ ਕੁਐਸਚਨ ਆਇਆ, ਪਰ ਜਿਸ ਤਰ੍ਹਾਂ ਦੇ ਹਾਲਾਤ ਇਸ ਵੇਲੇ US ਤੇ ਕੈਨੇਡਾ ਦੇ ਵਿਚਕਾਰ ਰਿਲੇਸ਼ਨਸ਼ਿਪ ਜਿਸ ਤਰ੍ਹਾਂ ਦੇ ਚੱਲ ਰਹੇ ਹੈ, ਜਿਸ ਤਰ੍ਹਾਂ ਆਪਣਾ ਪਹਿਲਾਂ ਤੁਸੀਂ ਕਿੰਨਾ ਵੀ ਟਾਈਮ US 'ਚ ਰਹਿ ਸਕਦੇ ਸੀ, ਹੁਣ ਜਿਵੇਂ ਕਹਿ ਰਹੇ ਹੈ ਕਿ ਵੀ ਆਫਟਰ 90 ਡੇਜ਼ ਯੂ ਹੈਵ ਟੂ ਰਿਪੋਰਟ ਕਿ ਵੀ ਤੁਸੀਂ US 'ਚ ਰਹਿ ਰਹੇ ਹੋ। ਤੇ ਬਹੁਤ ਸਾਰੇ ਜਿਹੜੇ ਆਪਣੇ ਇੱਥੇ ਸਨੋਬਰਡਸ ਜਿਹਨੂੰ ਆਪਾਂ ਕਹਿ ਦਿੰਦੇ ਸੀ, ਬਹੁਤ ਸਾਰੇ ਲੋਕਾਂ ਨੇ ਕੈਨੇਡੀਅਨਸ ਨੇ ਪ੍ਰੋਪਰਟੀਜ਼ ਫਲੋਰੀਡਾ ਲਈਆਂ ਵੀਆਂ ਸੀਗੀਆਂ, ਤੇ ਉਹ ਹੁਣ ਜਿਹੜਾ ਇੱਕ ਬੌਂਡ ਸੀਗਾ ਕਿਤੇ ਨਾ ਕਿਤੇ ਉਹਦੇ 'ਚ ਕਰੈਕ ਆਇਆ, ਜਾਂ ਪਤਾ ਨਹੀਂ ਚੀਜ਼ਾਂ ਕੱਲ੍ਹ ਨੂੰ ਕਿਸ ਤਰ੍ਹਾਂ ਜਾਣਗੀਆਂ। ਮਤਲਬ US ਮਾਰਕੀਟ ਹੈ ਜਿਹੜੀ, ਉਹ ਇੱਕ ਕੁਐਸਚਨ ਮਾਰਕ ਲੱਗ ਗਿਆ ਉਸ ਤੇ। ਤੁਸੀਂ ਕੀ ਸੋਚਦੇ ਹੋ ਇਸ ਬਾਰੇ? ਕੁਐਸਚਨ ਮਾਰਕ ਤਾਂ ਹੈ ਜੀ। ਦੇਖੋ, ਜਦੋਂ ਤੁਸੀਂ ਕਦੇ ਵੀ ਆਪਣਾ ਕੰਟਰੀ ਛੱਡ ਕੇ ਜਾਂਦੇ ਹੋ, ਨਵੀਂ ਜਗ੍ਹਾ ਜਾਂਦੇ ਹੋ, ਤਾਂ ਉਹਦੇ ਵਿੱਚ ਤੁਹਾਡੇ ਕੋਲ ਇੱਕ ਨਵੇਂ ਏਰੀਆ 'ਚ ਸੈਟਲ ਹੋਣ ਦਾ ਇੱਕ ਅਲੱਗਾ ਫੀਅਰ ਹੁੰਦਾ। ਸੋ ਜਸਟ ਬਿਕਾਜ਼ US ਐਂਡ ਕੈਨੇਡਾ ਸਿਸਟਮਸ ਆਰ ਵੈਰੀ ਸਿਮਿਲਰ, ਤੇ ਉੱਥੇ ਤੁਹਾਡਾ ਕੰਫਰਟ ਲੈਵਲ ਥੋੜ੍ਹਾ ਜਿਹਾ ਜ਼ਿਆਦਾ ਸੀ। ਅੱਜ ਵੀ ਤੁਸੀਂ ਡੋਮਿਨਿਕਨ, ਤੁਸੀਂ ਮੈਂ ਕੋਸਟਾਰੀਕਾ 'ਚ ਵੀ ਪ੍ਰੋਜੈਕਟਸ ਦੇਖ ਕੇ ਆਇਆ, ਪੈਨਾਮਾ 'ਚ ਵੀ ਦੇਖ ਕੇ ਆਇਆ, ਮੈਕਸੀਕੋ 'ਚ ਵੀ ਦੇਖਿਆ ਹੈ ਸਾਰੇ, ਪਰ ਅਜੇ ਵੀ ਤੁਹਾਨੂੰ ਉੱਥੇ ਇੰਨਾ ਕੰਫਰਟ ਨਹੀਂ ਆਉਂਦਾ ਜਿੰਨਾ ਫਿਰ ਵੀ ਤੁਹਾਨੂੰ ਇੱਥੇ ਆ ਜਾਂਦਾ US ਦੇ ਵਿੱਚ, ਬਿਕਾਜ਼ ਸਟਿਲ ਇਟ ਇਜ਼ ਵੈਰੀ ਸਿਮਿਲਰ। ਦੂਸਰਾ ਇਹ ਵੀ ਜਿਹੜੀ ਚੀਜ਼ ਹੈ ਅਗੇਨ ਇਹ ਟੈਂਪਰੇਰੀ ਹੈ। ਆਈ ਡੋਂਟ ਥਿੰਕ ਕਿ ਇਹ ਚੀਜ਼ ਦਾ ਬਹੁਤ ਲੰਬਾ ਅਸਰ ਪੈਣਾ, ਵਨ ਵੇ অর ਅਨਦਰ
ਉਹ ਕਪਲ ਮੰਥਸ ਦੇ ਵਿੱਚ ਚੀਜ਼ਾਂ ਸੈਟਲ ਹੋ ਜਾਣੀਆਂ। ਪਰ ਇਨਵੈਸਟਮੈਂਟ ਵਾਸਤੇ ਅਪਰਚੁਨਿਟੀਜ਼ ਯੂਐਸ ਦੇ ਵਿੱਚ ਵੀ ਨੇ, ਜਾਂ ਜੇ ਬੰਦੇ ਰਿਟਾਇਰਮੈਂਟ ਚਾਹੁੰਦੇ ਨੇ ਕਈ, ਕਿ ਸਿਰਫ ਡਿਫਰੈਂਸ ਕੀ ਹੈ ਜੇ ਦੁਬਈ ਦਾ ਤੇ ਇੰਡੀਆ ਦਾ ਵਰਸਸ ਕੈਨੇਡਾ ਦੇ ਨਾਲ। ਜੇ ਤੁਸੀਂ ਸੈਮੀ ਰਿਟਾਇਰਮੈਂਟ ਵਾਂਗੂ ਕੰਮ ਕਰਨਾ ਚਾਹੁੰਦੇ, ਜਾਂ ਤੁਸੀਂ ਵਿੰਟਰ 'ਚ ਵੈਦਰ ਵਧੀਆ ਚਾਹੁੰਦੇ ਆ ਪਰ ਕੰਮ ਕੈਨੇਡਾ 'ਚ ਹੀ ਕਰਨਾ, ਫਿਰ ਉਹਨਾਂ ਵਾਸਤੇ ਦੁਬਈ ਨਹੀਂ ਸੂਟ ਕਰਦਾ, ਇੰਡੀਆ ਨਹੀਂ ਸੂਟ ਕਰਦਾ ਟਾਈਮ ਗੈਪ ਕਰਕੇ। ਫਿਰ ਉਹਨਾਂ ਲਈ ਆਪਸ਼ਨ ਹੈ ਫਲੋਰੀਡਾ, ਫਿਰ ਉਹਨਾਂ ਦੇ ਲਈ ਸਪੈਸ਼ਲੀ ਸਦਰਨ ਯੂਐਸ, ਜਾਂ ਤੁਸੀਂ ਮੈਕਸੀਕੋ ਦੇਖਦੇ ਹੋ, ਜਾਂ ਤੁਸੀਂ ਕੋਸਟਾ ਰੀਕਾ ਦੇਖਦੇ ਹੋ, ਜਾਂ ਤੁਸੀਂ ਪੈਨਾਮਾ ਦੇਖਦੇ ਹੋ, ਕਿਉਂਕਿ ਉੱਥੇ ਤੁਹਾਨੂੰ ਟਾਈਮ ਦਾ ਗੈਪ ਨਹੀਂ ਹੈ। ਮੈਂ ਉੱਥੇ ਦੇਖ ਰਿਹਾ ਸੀਗਾ 1.5 ਤੋਂ 2 ਲੱਖ ਯੂਐਸ ਡਾਲਰਸ ਦੇ ਵਿੱਚ ਆਮ ਜਿਹੜੀ ਪ੍ਰੋਪਰਟੀਜ਼ ਨੇ ਉਹ ਮਿਲ ਰਹੀਆਂ ਨੇ, ਜਿਹੜਾ ਆਪਣਾ ਕੋਸਟਾ ਰੀਕਾ ਦੇ ਵਿੱਚ, ਪੈਨਾਮਾ ਦੇ ਵਿੱਚ, ਇੱਥੇ ਇਸ ਰੇਂਜ ਦੇ ਵਿੱਚ ਅਵੇਲੇਬਲ ਹੈ, ਵਿਚ ਇਜ਼ ਨਾਟ ਵੈਰੀ ਹਾਈ ਅਮਾਊਂਟ। ਜੇ ਕੋਈ ਬੰਦੇ ਇਸ ਹਿਸਾਬ ਨਾਲ ਵੀ ਸੈਟਅਪ ਕਰਨਾ ਚਾਹੁੰਦੇ ਨੇ ਕਿ ਵਿੰਟਰਸ ਉੱਥੇ ਕੱਟ ਲਿਆ ਤੇ ਸਮਰ ਇੱਥੇ ਕਰ ਲਈ। ਚਲੋ ਥੈਂਕ ਯੂ ਅਮਿਤ ਜੀ, ਬਹੁਤ ਵਧੀਆ ਲੱਗਿਆ ਗੱਲਾਂ ਕਰਕੇ ਤੁਹਾਡੇ ਨਾਲ। ਇਹ ਜਿਹੜਾ ਆਪਣਾ ਪੋਡਕਾਸਟ ਦਾ ਸਿਲਸਿਲਾ ਇਹ ਜਾਰੀ ਰੱਖਾਂਗੇ ਡੈਫੀਨਿਟਲੀ। ਤੇ ਜਾਣ ਤੋਂ ਪਹਿਲਾਂ ਕੋਈ ਲਾਸਟ ਟੂ ਸਮਰਾਈਜ਼ ਤੇ ਕਨਕਲੂਡ ਦਾ ਕਨਵਰਸੇਸ਼ਨ? ਦੇਖੋ ਜੀ, ਅਸੀਂ ਜਿੰਨੀ ਦੇਰ ਤੋਂ ਕੰਮ ਕੀਤਾ, ਹਰੇਕ ਦਾ ਆਪਣਾ ਵੇ ਹੈ। ਸਾਡਾ ਵੇ ਇਹੀ ਹੈ ਕਿ ਅਸੀਂ ਲੌਂਗ ਟਰਮ ਰਿਲੇਸ਼ਨਸ ਦੇ ਪਿੱਛੇ ਹੀ ਹਮੇਸ਼ਾ ਗਏ ਹਾਂ, ਕਿ ਪ੍ਰੋਫੈਸ਼ਨਲਿਜ਼ਮ ਨੂੰ ਰੱਖ ਕੇ ਅਸੀਂ ਆਪਣਾ ਕਲਾਇੰਟਸ ਨੂੰ ਐਜੂਕੇਟ ਕਰ ਸਕੀਏ। ਇਹ ਸਾਰੀ ਜਿਹੜੀ ਪੋਡਕਾਸਟ ਦਾ ਪਰਪਸ ਵੀ ਇਹ ਹੈ ਕਿ ਅਸੀਂ ਤੁਹਾਨੂੰ ਸਾਰੀ ਜਿਹੜੀ ਰਾਈਟ ਇਨਫੋਰਮੇਸ਼ਨ ਆਪਣੇ ਕਲਾਇੰਟਸ ਨੂੰ ਦਈਏ। ਐਂਡ ਜੇ ਕੋਈ ਵੀ ਕੁਐਸਚਨ ਕੰਸਰਨਸ ਕਿਸੇ ਪਰਟੀਕੂਲਰ ਸਬਜੈਕਟ ਵਾਸਤੇ ਹੈ, ਕਿਉਂਕਿ ਅਸੀਂ ਕਮਰਸ਼ੀਅਲ ਵੀ ਹੈਂਡਲ ਕਰਦੇ ਹਾਂ, ਰੀਸੇਲ, ਆਪਣਾ ਪ੍ਰੀ ਕੰਸਟਰਕਸ਼ਨ, ਵਿਦਆਊਟ ਐਨੀ ਪ੍ਰੈਸ਼ਰ ਐਕਸਪੈਕਟਿੰਗ ਕਿ ਵੀ ਅਸੀਂ ਕਿ ਤੁਸੀਂ ਸਾਡੇ ਤੋਂ ਹੀ ਡੀਲ ਕਰਨਾ। ਕੋਈ ਵੀ ਕੁਐਸਚਨ ਆ ਸਾਨੂੰ ਪੁੱਛ ਸਕਦੇ, ਅਸੀਂ ਉਹਨਾਂ ਨੂੰ ਗਾਈਡ ਕਰ ਸਕਦੇ ਇਸ ਚੀਜ਼ ਬਾਰੇ। ਚਲੋ ਜਾਣ ਤੋਂ ਪਹਿਲਾਂ ਇੱਕ ਆਪਣੇ ਰੀਅਲਟਰ ਭਰਾ ਜਿਹੜੇ, ਚਲੋ ਉਹਨਾਂ ਨੂੰ ਵੀ ਇੱਕ ਮੋਰਲ ਸਪੋਰਟ ਜਾਂ ਇੱਕ ਮੈਸੇਜ ਚਾਹੀਦਾ ਹਾਂਜੀ, ਕਿ ਵਿਦ ਦਿਸ ਸ਼ੈਲ ਪਾਸ ਟੂ। ਹਾਂਜੀ, ਇਹ ਦੇਖੋ ਮੇਰਾ ਹੁਣ 20 ਸਾਲ ਦਾ ਐਕਸਪੀਰੀਅੰਸ ਹੈ, ਇਹ ਪਾਸ ਕਰੇਗਾ ਚੀਜ਼ ਨੂੰ, ਪਰ ਦਿਸ ਇਜ਼ ਆਲਸੋ ਦਾ ਟਾਈਮ ਕਿ ਇਹਦੇ ਵਿੱਚ ਤੁਸੀਂ ਆਪਣਾ ਜੇ ਤੁਹਾਡੇ ਕੋਲ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਟਾਈਮ ਦੇਣਾ ਉਹ ਤਾਂ ਤੁਸੀਂ 100% ਦੇਣਾ ਹੀ ਦੇਣਾ ਹੈ। ਜੇ ਤੁਸੀਂ 40 ਜਾਂ 60 ਆਵਰਸ ਕੰਮ ਕਰਦੇ ਹੋ ਉਹ ਦੇਣਾ ਹੀ ਦੇਣਾ। ਜੇ ਤੁਹਾਡੇ ਕੋਲ ਕਲਾਇੰਟਸ ਦੀ ਇਸ ਵੇਲੇ ਕਮੀ ਹੈ ਤਾਂ ਆਪਣੀ ਐਜੂਕੇਸ਼ਨ ਨੂੰ ਵਧਾਓ, ਆਪਣੀ ਸਕਿੱਲ ਸੈੱਟ ਨੂੰ ਵਧਾਓ, ਆਪਣੀ ਜਿਹੜੀ ਹੈ ਕਿ ਤੁਸੀਂ ਸਿਸਟਮਸ ਐਂਡ ਪ੍ਰੋਸੀਜਰਸ ਤੇ ਟ੍ਰੇਨਿੰਗ ਤੇ ਉਹਨਾਂ ਚੀਜ਼ਾਂ ਦੇ ਉੱਤੇ ਥੋੜ੍ਹਾ ਕੰਮ ਕਰੋ, ਆਪਣਾ ਨੈਟਵਰਕ ਬਿਲਡ ਕਰਨ ਦੇ ਉੱਤੇ ਕੰਮ ਕਰੋ। ਜੇ ਤੁਸੀਂ ਲੌਂਗ ਟਰਮ ਇਸ ਚੀਜ਼ ਨੂੰ ਚਾਹੁੰਦੇ ਹੋ ਤਾਂ ਇੱਕ ਅੱਧੀ ਸੈਗਮੈਂਟ ਹੋਰ ਫੜ ਲਓ। ਜੇ ਤੁਸੀਂ ਰੀਸੇਲ ਕਰ ਰਹੇ ਆ ਤਾਂ ਤੁਸੀਂ ਵਿੱਚ ਥੋੜ੍ਹਾ ਕਮਰਸ਼ੀਅਲ ਐਡ ਕਰ ਸਕਦੇ ਆ, ਜਾਂ ਤੁਸੀਂ ਪ੍ਰੀ ਕੰਸਟਰਕਸ਼ਨ ਐਡ ਕਰ ਸਕਦੇ ਆ, ਜਾਂ ਤੁਸੀਂ ਲੀਜ਼ਿੰਗ ਜਾਂ ਬਿਜ਼ਨਸ, ਕੁਛ ਨਾ ਕੁਛ ਤੁਸੀਂ ਆਪਣੀ ਇੰਪਰੂਵਮੈਂਟ ਲੈ ਕੇ ਆਓ, ਤਾਂ ਕਿ ਉਹ ਜਿਹੜਾ ਇਹ ਚੀਜ਼ ਹੈ ਇਹ ਤੁਹਾਨੂੰ ਲੌਂਗ ਰਨ 'ਚ ਇੱਕ ਬੈਨੀਫਿਟ ਦੇ ਕੇ ਜਾਵੇ ਬਜਾਏ ਕਿ ਨੁਕਸਾਨ ਦੇ। ਡੈਫੀਨੇਟਲੀ, ਐਂਡ ਟੌਪ ਆਫ ਦੈਟ ਨੈਟਵਰਕਿੰਗ ਇਜ਼ ਵੈਰੀ ਇੰਪੋਰਟੈਂਟ। ਹਾਂਜੀ, ਕਿਉਂਕਿ ਜਦੋਂ ਬਿਜ਼ੀ ਹੁੰਦੇ ਉਹਦੇ ਕੋਲ ਆਪਣੇ ਕੋਲ ਨੈਟਵਰਕਿੰਗ ਕਰਨ ਦਾ ਟਾਈਮ ਨਹੀਂ ਹੁੰਦਾ। ਸੋ ਦਿਸ ਇਜ਼ ਦ ਬੈਸਟ ਟਾਈਮ ਟੂ ਡੂ ਨੈਟਵਰਕਿੰਗ, ਟੂ ਬਿਲਡ ਅਪ ਰਿਲੇਸ਼ਨਸ਼ਿਪਸ, ਕਿ ਨਹੀਂ ਅਲਟੀਮੇਟਲੀ ਰਿਲੇਸ਼ਨਸ਼ਿਪ ਪੇਜ਼ ਆਫ। ਹਾਂਜੀ, ਸੋ ਥੈਂਕ ਯੂ ਸੋ ਮਚ, ਪਲੇਜ਼ਰ ਟਾਕਿੰਗ। ਓਕੇ, See you next time. ਠੀਕ, Thank you. ਥੈਂਕ ਯੂ।